जस टीवी देख रहे तुसी, मैं के पी सिंह टू द पॉइंट में तुहाडा स्वागत करता। गलवान वैली ते जिहड़ा संकट खड़ा होया, उस संकट के विचाले सियासत हुण सलाहां तक पहुँच गई है। इन्हां सलाहां तो पहलां सर्व पार्टी बैठक हो चुकी है। सर्व पार्टी बैठक तो बाद बयानबाजी लगातार जारी है। हुण भारत के सबका प्रधानमंत्री डॉक्टर मनमोहन सिंह ने मौजूदा प्रधानमंत्री नरेंद्र मोदी को कुछ सलाहां दित्तियां ते कुछ सावधानी वरतन की गल भी कही है। एक उन्हां दी रिलीज़ आउंदी है, उस रिलीज़ विच ये सारियां सलाहां ते कुल मिला के सवाल पूछना बनता हैगा कि जो उस तो बाद वापस जवाब दिता गया बीजेपी वालों, उस जवाब के विचाले ये सवाल खड़ा हुंदा है, मनमोहन दी क्यों मनन मोदी। वड़ा सवाल इको पूछा जाएगा इस डिबेट विच, वड़ा सवाल यह पूछा जाएगा कि भारत अगे चीन संकट के सियासी सलाहों का की इस्तेमाल करनगे मोदी। इस सवाल पर बहस होगी। पैनल साडा मौजूद है, उन्होंने तुहाडा तारुफ करा रहे राजेश बग्गा, भारतीय जनता पार्टी के पंजाब इकाई के वाइस प्रैजिडेंट ने, उप प्रधान ने। राजेश बग्गा जी सर, तुहाडा बहुत स्वागत है। हरदीप सिंह किंगरा कांग्रेस से बुला रहे हैं। किंगरा साहब सर, तुहाडा बहुत स्वागत है। त्रिदेश सिंह मैनी पोलिटिकल एनालिस्ट के तौर पर विचरते हैं तो अक्सर कॉलम लिखते रहेंगे वक् वक् पेपर के, जे तुम इन्हों पढ़िया होगा तो इस करके इन्हों सद्या। मैनी साहब सर, तुहाडा बहुत स्वागत है। सब तो पहला सवाल बग्गा जी तुम करना चाहूँगा। बग्गा जी, प्रधानमंत्री के किड़े बयान से कांग्रेस को इतराज होया? ये प्रेस रिलीज मेरे को पई है, मैनू इन्हें समझ नहीं आया कि किड़े बयान से, किड़े फैसले से, किड़े उन्होंने शब्द से कांग्रेस को इतराज है। जे तुम कुछ समझ आया तो सर दस दो, फिर आप डिबेट शुरू करिए। देखो, पहली गल तो कोरोना महामारी जो दी चली आ, पूरा दुनिया ये ग्रस्त हुई पई आ, साडा देश भी ये फसया सी। उस दिन ही प्रधानमंत्री साहब ने जां असी स्टेट विच पंजाब च असी सारे ने कहा सी वी इदां दे हालातां च सानू राजनीति नहीं करनी चाहीदी। उस तो बाद जिहड़ा चाइना दा वी होया घटनाक्रम, जदों मानयोग राहुल गांधी जी जिन्हां ने एक ट्वीट करके कहा, जिहदे बरखला बहुत सारे जिहड़े समाज सेवक आ जां आम लोक आ उन्हां ने यही गल कही सी वी इदां दे हालातां च, क्योंकि साड़ी भी है जी बहस है कितने ना कि चाइना के लोग भी इन वॉच करे देखे, क्योंकि उन्होंने खुफिया एजेंसियां भी असं कोई इदा के गल ना कही जी सीधी सानू लोगों देश लिए हानिकारक हो। मैं लगता प्रधानमंत्री जी ने बाद में भी यह गल कही भी बहुत सारी गल्ला सानू जिस प्लेटफॉर्म से रखनी चाहिए उत्थे रखनी चाहिए, ना कि ओपनली गल् करनी चाहिए। जो जो होया पहला वह भी पता, अज भी पता सानू। कांग्रेस इस प्रेस रिलीज तो डॉक्टर मनमोहन सिंह के बयान तो तुहानू कोई समझ नहीं आया? नहीं नहीं, जिहड़े प्रधानमंत्री मनमोहन सिंह जी ने कहा, जिहड़ा उन्होंने कहा भी अज सानू देश कट्ठा होके लड़ाई लड़े, तो ये असं भी कहने भी लड़ाई लड़े, असं आप चाहते हैं भी विपक्ष नाल चले साढ़े। दूसरी गल जिहड़ी उन्होंने, चलो मैं सीधा कर देना बग्गा जी, आप गोल गोल घूमी जावे नहीं तो। बग्गा जी, मनमोहन सिंह ने सलाह दी है जां सियासत की है? सियासत की है। चलो ठीक है सर बग्गा जी, तुहानू यह समझ आ गई गल, सलाह नहीं समझ आई। हरदीप सिंह किंगरा सर, तुहानू किहड़े शब्द ते इतराज़ है प्रधानमंत्री दे, दसो तो असीं ना खुल के, तुसीं भी गोल गोल घूमी जाने हो। देखो केपी, प्रधानमंत्री साडे देश दे विच एक संस्था है, कोई व्यक्ति विशेष नहीं है, एक संस्था है। वह संस्था जिहड़ी साडी सरकार दे मुताबक, साडे संविधान दे मुताबक साडे देश दा सीईओ है। किंगरा साहब, किंगरा साहब दस दिओ ना सारियां चीज़ां बाद च, मैं टू द पॉइंट सवाल कर रहा, सारे का जवाब दे सकते हो, किहड़े शब्द ते इतराज़ है, किहड़े ऐलान ते इतराज़ है? केपी उही जवाब दे रहा, तीन बयान आए इस जिहड़ा गलवान दे उत्ते जो भी होया उत्ते घटना उहदे उत्ते तीन बयान आए है, एक रक्षा मंत्री जी दा श्री राजनाथ सिंह जी दा, एक फॉरेन मिनिस्टर दा, ते तीजा बयान मानयोग प्रधानमंत्री श्री नरेंद्र मोदी जी दा। उह तिन्ने बयान आपस च मेल नहीं खांदे, ट्वीट दे उत्ते मैं बग्गा साहब नूं कहना, बग्गा साहब आप पढ़ लैण, उह मेल नहीं खांदे आपस च। भारत दे प्रधानमंत्री नूं तोल मोल के बोलना चाहिए, कोई भी होवे, चाहे डॉक्टर मनमोहन सिंह हो, चाहे श्रीमान नरेंद्र मोदी जी हो, चाहे वह कोई भी हो।
क्योंकि भारत के प्रधानमंत्री के मुंह चो निकली हर एक गल किंगरा साहब ऐदा ना करो प्लीज ऐदा ना करो जे तुहाडे कोल स्पष्ट जवाब नहीं हैगा पार्टी लाइन तुहानू इह कहिंदी है कि तुसीं नहीं दसना किहड़े शब्द ते इतराज़ है इहदा मतलब तुसीं भी संकोच कर रहे हो जदों प्रधानमंत्री नूं सवाल करदे ना सर सर सवाल करदे ना जिगरा रख के सवाल करो प्रधानमंत्री नूं क्यों नहीं कर पा रहे तुसीं तुहानू प्रधानमंत्री दे इस बयान दे उत्ते इतराज़ सीगा कि प्रधानमंत्री ने आख्या कि ना तां चीन वाले साडे अंदर आए ते ना चीन वालिआं कोले साडी कोई धरती है चलो फिर साढ़े भी बंदे किवें मरे चलो ठीक है तुसी हुण टू द पॉइंट दसता मैं आऊँगा वापस आऊँगा हुण सर तुहाडे कोल खुल के चर्चा करांगे तरजीत सिंह मैनी कांग्रेस कह रही है कि प्रधानमंत्री के इस बयान से उन्होंने इतराज है जिहड़ा उन्होंने कहा कि साड़ी सरहद में कोई नहीं आया ना कोई आ सकता तो जिहड़ा उन्होंने शब्द बोले है तो उन्होंने शब्दों पर कांग्रेस को इतराज है तो नाल ये कहती है जे प्रधानमंत्री साहब ये गल कहते हैं तो फिर साढ़े भी फौजी है भी जवान शहीद किवें हो गए मैनी साहब की समझ आता तुम्हें देखो जी ये सब तो वड्डी जिहड़ी प्रॉब्लम आई है एक तो यह भी जिहड़ी फॉरन पॉलिसी है साड़ी फॉरन पॉलिसी के दो अहम जिहड़े कंपोनेंट्स ने वो कंसेंसस है और कम्यूनीकेशन है हुण दोनों जिथे तक कंसेंसस का सवाल है पोलिटिकल कंसेंसस का यहोजे मुद्दों पर खास करके चीन और पाकिस्तान जिथे जिथे मुश्किल जिहड़े तल्लुकात औखे ने मतलब जिहड़े सामने उत्थे पोलिटिकल कंसेंसस बनाना बहुत जरूरी है और यह अनफॉर्चुनेटली जिहड़ी कम्यूनीकेशन भी हुई है पोलिटिकल पार्टीज नाल बहुत लेट हुई है इस तो पहला होनी चाहिए सी और प्रॉब्लम यही हुई है सब तो वड्डी जिहड़ी प्रॉब्लम है लैक ऑफ कम्यूनीकेशन की हुण तुसी जिहड़े तुसी कह रहे हो कि वख वख जिहड़े वर्जनस आ रहे हैं उहदा भी रीजन यही है भी कोई कलैरिटी नहीं है किसी नूं नहीं पता मतलब आम बंदे नूं तो छोड़ो ईवन पोलिटिकल पार्टी जिहड़ी ऑपोजिशन पार्टीज ने वह खुद कह रही है भी सानूं हुण जिहड़ा मिलिट्री ऑपरेशन है ਉਹਦਾ ਤੁਹਾਨੂੰ ਐਗਜ਼ੈਕਟ ਇਨਫੋਰਮੇਸ਼ਨ ਉਹ ਠੀਕ ਹੈ ਕਈ ਕਈ ਸਿਕਿਉਰਿਟੀ ਦੀਆਂ ਗੱਲਾਂ ਹੁੰਦੀਆਂ ਬਟ ਜਿਹੜਾ ਮੋਟਾ ਮੋਟਾ ਜਿਹੜਾ ਕੀ ਪਤਾ ਤਾਂ ਲੱਗੇ ਵੀ ਜਿਹੜੇ ਜਵਾਨਾਂ ਦੇ ਜਿਹੜੇ ਜਵਾਨ ਸ਼ਹੀਦ ਹੋਏ ਨੇ ਹੋਰ ਹੋਰ ਗੱਲਾਂ ਉਹ ਵੀ ਨਹੀਂ ਪਤਾ ਚੱਲੀ ਮਤਲਬ ਮੇਨ ਗੱਲਾਂ ਵੀ ਸੋਸ਼ਲ ਮੀਡੀਆ ਦੇ ਲੀਕਸ ਦੇ ਥਰੂ ਪਤਾ ਚੱਲੀਆਂ ਸੋ ਜਿਹੜਾ ਸਭ ਤੋਂ ਵੱਡਾ ਫੇਲੀਅਰ ਹੈ ਲੈਕ ਆਫ ਪੋਲੀਟੀਕਲ ਕੰਸੈਂਸਸ ਬਣਾਉਣਾ ਔਰ ਚੰਗੀ ਤਰ੍ਹਾਂ ਕਮਿਊਨੀਕੇਟ ਕਰਨਾ ਬਾਕੀ ਚੀਨ ਸਰ ਚੰਗੀ ਤਰ੍ਹਾਂ ਕਮਿਊਨੀਕੇਟ ਕਿੰਨੇ ਨਹੀਂ ਕੀਤਾ ਪੋਲੀਟੀਕਲ ਕੰਸੈਂਸਸ ਕਿੰਨੇ ਨਹੀਂ ਬਣਾਇਆ देखो किन्ना तुसी खुद ही देख लो कि जिहड़ी जिहड़ी ऑल पार्टी मीटिंग है किन्नी किन्ने दिन बाद आई और ऑल पार्टी मीटिंग तो बाद भी तुसी देखो उत्थे भी जे तुसी जिहड़ा उहदा उह भी नोट जे देखो उत्थे भी मतलब डिवाइड क्रिएट हो रही है यह क्या जा रहा है जी खेतरी पार्टियां ने सानू सपोर्ट कर रही ने जिहड़ी कांग्रेस है सानू अपोज कर रही है सो कोई मतलब वो हले और हले भी यह प्रॉब्लम आ रही है हले तक भारत के प्रधानमंत्री नरेंद्र मोदी ਪੋਲੀਟੀਕਲ ਕਨਸੈਂਸਸ ਬਣਾਉਣ ਵਿੱਚ ਅਸਫਲ ਰਹੇ ਆ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਹੁਣ ਬਾਅਦ ਵਿੱਚ ਰਿਐਕਸ਼ਨ ਜ਼ਰੂਰ ਹੈ ਮਤਲਬ ਐਜ਼ ਅ ਰਿਐਕਸ਼ਨ ਬਾਅਦ ਵਿੱਚ ਹੋਇਆ ਪਰ ਸ਼ੁਰੂਆਤ ਵਿੱਚ ਪੋਲੀਟੀਕਲ ਕਨਸੈਂਸਸ ਔਰ ਮੋਰ ਜਿਹੜੀ ਕਮਿਊਨੀਕੇਸ਼ਨ ਹੈ ਕਮਿਊਨੀਕੇਸ਼ਨ ਵੀ ਬਹੁਤ ਜ਼ਰੂਰੀ ਹੁੰਦੀ ਹੈ ਨਹੀਂ ਤਾਂ ਵੱਖ ਵੱਖ ਥਾਵਾਂ ਤੋਂ ਤੁਹਾਨੂੰ ਵੱਖ ਵੱਖ ਵਰਜਨ ਆਉਂਦੇ ਨੇ ਇਹ ਮੈਣੀ ਸਾਹਿਬ ਤੁਸੀਂ ਵੀ ਕਲੀਅਰ ਨਹੀਂ ਦੱਸ ਪਾ ਰਹੇ ਪਤਾ ਨਹੀਂ ਕੀ ਚੱਕਰ ਅੱਜ मैं चलो मैं एक छोटा जिहा ब्रेक लेना सर वापस होना तुसीं सोच लो कुछ आपां शब्द नवें की कहने हैगे शब्दां ते सारा रोला पिया होया मनमोहन दी क्यों मनन मोदी अज्ज सवाल इक्को ही पुछ रहे हां ते सवाल इस दे विचाले होवेगा जरूर जिहड़े भारत दे प्रधानमंत्री डॉक्टर मनमोहन सिंह नूं मनमोहन सिंह कहा जांदा सी की उहनां दे शब्दां ने मौजूदा प्रधानमंत्री नूं मोहन तां नहीं कर दित्ता ब्रेक तों वापस आके सवाल होवेगा जरूर भारत अगे चीन संकट ते सियासी सलाहां दा की इस्तेमाल करनगे मोदी इस सवाल ते असीं बहस कर रहे हां ਬਗਾ ਸਾਹਿਬ ਤੁਸੀਂ ਮੋਹਨ ਮਨਮੋਹਨ ਸਿੰਘ ਕਹਿੰਦੇ ਹੁੰਦੇ ਸੀਗੇ ਡਾਕਟਰ ਮਨਮੋਹਨ ਸਿੰਘ ਹਰਾਂ ਨੂੰ ਅਤੇ ਹੁਣ ਉਹਨਾਂ ਦੇ ਬਿਆਨ 'ਤੇ ਮੋਦੀ ਸਾਹਿਬ ਤਾਂ ਮੌਨ ਤਾਂ ਨਹੀਂ ਰਹਿਣਗੇ ਕਿ ਬੋਲਣਗੇ ਕੁਛ ਜਾਂ ਉਹਨਾਂ ਦੀ ਸਲਾਹ ਮੰਨਣਗੇ ਕਿ ਨਹੀਂ ਮੰਨਣਗੇ ਦੇਖੋ ਇਸ ਤਰ੍ਹਾਂ ਆ ਇਹ ਵੀ ਬਿਆਨ ਜਿਹੜਾ ਦਿੱਤਾ ਮਨਮੋਹਨ ਸਿੰਘ ਜੀ ਦਾ ਨਹੀਂ ਉਹਨਾਂ ਤੋਂ ਬਿਆਨ ਕਹਾਇਆ ਗਿਆ ਕਿਉਂਕਿ ਰਾਜਨੀਤਿਕ ਤੌਰ 'ਤੇ ਬਿਆਨ ਕਹਾਉਣਾ ਸਾਫ਼ ਪਤਾ ਲੱਗ ਜਾਂਦਾ ਵੀ ਇਹ ਰਾਜਨੀਤਿਕ ਬਿਆਨ ਆ ਇਹ ਕੋਈ ਜੇ ਸਰਕਾਰ ਨੂੰ ਸਲਾਹ ਦੇਣੀ ਹੋਵੇ ਤੇ ਵਿਪਕਸ਼ ਦਾ ਰੋਲ ਆ ਵੀ ਜੋ ਪ੍ਰਧਾਨ ਮੰਤਰੀ ਨੂੰ ਸਲਾਹ ਦੇਣੀ ਮੀਟਿੰਗ ਦੇ ਵਿੱਚ ਜਾਂ ਅਸੀਂ ਉਦਾਂ ਉਹਨਾਂ ਨਾਲ ਬੈਠ ਕੇ ਮੀਟਿੰਗ ਹੁੰਦੀ ਆ ਤੇ ਉਹ 'ਚ ਸਲਾਹ ਦੇ ਸਕਦੇ ਨਾਲੇ ਸਾਬਕਾ ਪ੍ਰਧਾਨ ਮੰਤਰੀ ਤੇ ਪ੍ਰਧਾਨ ਮੰਤਰੀ ਮੌਜੂਦਾ ਆਪਸ ਵਿੱਚ ਇੱਕ ਦੂਜੇ ਨਾਲ ਸਲਾਹ ਚੱਲਦੀ ਰਹਿੰਦੀ ਆ ਜਦੋਂ ਹੋਰ ਵੀ ਕਈ ਕ੍ਰਾਈਸਿਸ ਆਉਂਦੇ ਆ ਤਾਂ ਵੀ ਸਲਾਹ ਚੱਲਦੀ ਆ ਮੈਨੂੰ ਲੱਗਦਾ ਇਹ ਬਿਆਨ ਉਹਨਾਂ ਨੂੰ ਜਾਣ ਬੁੱਝ ਕੇ ਕਿਹਾ ਗਿਆ ਵੀ ਤੁਸੀਂ ਬਿਆਨ ਦਿਓ ਤਾਂ ਕਿ ਦੇਸ਼ ਦਾ ਮਾਹੌਲ ਹੋਰ ਪਾਸੇ ਬਣੇ ਸਲਾਹ ਹੋਰ ਹਿਸਾਬ ਨਾਲ ਦੇਣ ਉਹਨਾਂ ਨੂੰ ਅਸਲ ਆਪਣਾ ਪਰਿਵਾਰ ਬਚਾਉਣ ਦੀ ਪਾਰਟੀ ਬਚਾਉਣ ਦਾ ਫਿਕਰ ਆ
बहुत इंपोर्टेंट सवाल तुम चुकया किंगर साहब, तुम सलाह नहीं देंगे, सियासत करते पे हो। नहीं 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 देखो के पी बग्गा साहब ने जिम्मे कहा है प्रधानमंत्री हमेशा जोड़ा वो तोल मोल के बोलना चाहिए। प्रधानमंत्री की कोई भी स्टेटमेंट हो चाहे वह आर्थिक स्थिति पर हो चाहे विदेश नीति पर हो चाहे वह जी लॉ एंड ऑर्डर से होम्बिगुटी नहीं होनी चाहिए, कोई वह मतलब गलत ना क्ढे, इन्नी कलैरिटी होनी चाहिए है प्रधानमंत्री के बयान दे, क्योंकि प्रधानमंत्री की कहने हैं यह समझा प्रधानमंत्री का अपना फर्ज बनता है। यह समझना लोग हमेशा गलत भी समझ सकते हैं, कहते हैं जो तुम प्रचार करते हो या जो समझाने हो पूरी देश की सुरक्षा का मामला है, तुम नरेंद्र मोदी था सरेंडर मोदी कही जाने, यह शब्द तुम्हें चंगे लगते हैं, पार्टी चंगे लगते हैं शब्द प्रभाषित करने? नहीं देखो मैं तुम्हें दस दंगा कि राजनाथ सिंह जी रशिया गए है, मोदी जी ने एक बयान दिता सी अमरीका दे विच इस बार ट्रंप सरकार, प्रधानमंत्री जी नूं इस तरह के बयान देने तो गुरेज करना चाहिए। डॉक्टर मनमोहन सिंह होरां ने सिर्फ यही आख्या कि प्रधानमंत्री देश का जो कोई बयान दिता है तो उन्होंने लोग गलत इंटरप्रैट ना करन। सरेंडर मोदी कहना चाहिए, सरेंडर मोदी कहना चाहिए। देखो मैं सरेंडर मोदी ना तो भारत का प्रधानमंत्री किसी मूहरे सरेंडर करेगा, ना हरदीप सिंह किंगरा सरेंडर करेगा चीन के मूहरे, हर भारतीय चीन नाल इस तुसी आपदे पार्टी दे लीडर दे नाल इत्तफाक नहीं रखदे किंगरा साहब? देखो कोई भी प्रधानमंत्री जिहड़ा उस बयान नूं कंडेम करदे हो नहीं करेगा, कोई भी होवे प्रधानमंत्री चाहे मानयोग नरेंद्र मोदी जी हो चाहे राहुल गांधी जी हो चाहे डॉक्टर मनमोहन सिंह होवे, असीं कदे टॉलरेट नहीं करांगे कि भारत का प्रधानमंत्री किसी बगाने देश दे मूहरे सरेंडर करे, यह असीं कदे बर्दाश्त नहीं करांगे भारती। ठीक है मैनी साहब, बीजेपी कह रही है सारे मामले ते सियासत हो रही है तो उन्होंने तो बयान दवाया गया, किंगरा साहब आपदे पार्टी के बयान के नाल खड़े होंदे मैनू दिखाई नहीं दे रहे, वो कहिंदे भी सरेंडर मोदी है वो नहीं कहना वाजब हैगा क्योंकि कोई भी भारती जां भारत दे प्रधानमंत्री सरेंडर नहीं कर सकते। मैनी साहब मोहन मनमोहन कहा जाता सी हुण सरेंडर मोदी कहा जाता है, असी शब्दों के वाल फिर तो आप ही फस गए हैं, चाइना नाल असी की लड़ना, असी तो घरे लड़ी जाने हैं। मैनी साहब देखो यह तो बहुत अनफॉर्चुनेट गल है, 2013 तो बाद जो देखो सोशल मीडिया दे करके सोशल मीडिया दे फायदे भी ने नुकसान भी बहुत ने, और इस करके जो डिस्कोर्स है कई बार बहुत हल्का हो जाता है। पर मैं बग्गा साहब नूं गल कहना चाह रहा कि जिहड़ा मनमोहन सिंह ने जिहड़ा बयान दिता है वो ये गल ना भुलन कि मनमोहन सिंह ने 10 साल चीन नाल एक तो जो प्रधानमंत्री सीगे 10 साल उस वेले चीन नाल काफ़ी साडे तअल्लुकात ठीक ठाक सीगे, अरेंज असी अग्रीमेंट्स भी कीती हैं, और 2013 में जदों इनकर्जन भी हुई है उस तो बाद भी सख्त स्टैंड लिता सीगा, कोई जिवें कहा जांदा ना कि कोई भी सरकार जी झुक जांदी है इहो जी कोई गल नहीं। नंबर वन, नंबर टू जिहड़ा ग्लोबल टाइम्स है जिहड़े चीनी अखबार ने वह फायदा चुक रहे ने जिहड़ा प्रधानमंत्री का जिहड़ा बयान सीगा 19 दा, तुसी चीनी अखबारां चुक के वेख लो वो कह रहे ग्लोबल टाइम्स आ पिया जी नवी कॉपी पई है। हां जी हां जी, सो हुण कौन फायदा चुक रहा है उस बयान का जो 19 तरीक नूं जो बयान दिता सी प्रधानमंत्री वालों उहदा फायदा भी चीनी अखबार च। हुण जे आपां देखिए जो कई बार पहला की होया जो कोई होर मुल्क का जो अखबार प्रेस करते सी पिछले प्रधानमंत्री नूं असीं कहिंदे सी कि विदेशी हत्थां च खेड रहे ने, हुण जे ग्लोबल टाइम्स तारीफ कर रहा फिर की इशारा है फिर है? यह कांग्रेस का बहुत वड्डा सवाल है जो मैनी साहब ने चक दिता है। बग्गा जी जे उत्थों दा माउथपीस साडे प्रधानमंत्री तारीफ करता है, ये विरोधी धिर दा सवाल हैगा, उहदा मतलब की समझा जाए? देखो इस तरह आ जिहड़ी पहली गल ते आपां गल करदे वी चाइना ने कदी भी मनमोहन सिंह जी दे टाइम ते वी कदी भी इहो जिही हरकत नहीं कीती, 600 बार ये ऑन रिकॉर्ड आ वी उह साडी जमीन ते कब्जा करन दी कोशिश कीती। बिल्कुल तुहाडे प्रधान साहब ने गल कही है 600 बार, बिल्कुल। दो मिनट मैं एक होर गल करन लगा, तुहानूं याद होणा वी पाकिस्तान ने साडे फौजियां दे सिर कट के लै गए सी, उस टाइम ते सुषमा जी ने खुद कहा सी वी असीं देश दे नाल आ, साडा देश जो भी डिसीजन लूगा असी विपक्ष तकड़ा होने के कारण सब तो पहला असी नाल खड़े होवांगे, सानू देश पहला आ पार्टियां बाद च, मैनू लगता अज भी सानू देश पहला देखना चाहिए ना कि राजनीतिक पार्टी देखनी चाहिए। बग्गा जी जो तुम ये गल कह रहे हो ना 600 बार ऑन रिकॉर्ड जी गल प्रधान नड्डा साहब ने कही है, जो तुम ये गल कहने कि 43,000 किलोमीटर की टैरिटरी है उन्होंने वाल चली गई, ये सारे बयान ऑन रिकॉर्ड है बग्गा जी, ये मैं तुम ये सर सुन लो बग्गा जी,
ਤੁਸੀਂ ਇਹਦਾ ਮਤਲਬ ਇਹ ਕੰਪੈਰੀਜ਼ਨ ਕਰਨ 'ਚ ਲੱਗੇ ਹੋ ਕਿ ਜੇ ਉਹਨਾਂ ਨੇ ਇੱਦਾਂ ਕਰਤਾ ਅਸੀਂ ਵੀ ਇੱਦਾਂ ਹੀ ਕਰਨਾ ਹੈ, ਅਸੀਂ ਵੀ ਨਹੀਂ ਸੁਧਰਨਾ, ਇਹਦਾ ਮਤਲਬ ਇਹ ਸਮਝੀਏ ਭਗਤ ਸਾਹਿਬ ਤੁਸੀਂ ਪੋਲਿਟਿਕਸ? ਨਾ ਨਾ ਨਾ, ਹਾਂ ਦੇਖੋ ਇਹ ਪਹਿਲਾਂ ਵੀ ਕਿਹਾ ਵੀ ਇਹ ਸਾਡਾ ਅੱਜ ਦਾ ਭਾਰਤ ਜਿਹੜਾ ਉਹ ਕਿਸੇ ਦੇ ਅੱਗੇ ਝੁੱਕ ਨਹੀਂ ਸਕਦਾ, ਨਾ ਝੁਕਣ ਦੇਵਾਂਗੇ, ਨਾ ਸਾਡੇ ਕੋਲ 1 ਇੰਚ ਕੋ ਜ਼ਮੀਨ ਖੋ ਸਕਦਾ, ਉਲਟ ਆਪਣੀਆਂ ਦਿੱਤੀਆਂ ਹੋਈਆਂ ਜ਼ਮੀਨਾਂ ਵਾਪਸ ਲੈਣ ਲਈ ਪ੍ਰਯਾਸ ਕਰ ਰਿਹਾ। ਚਲੋ ਮੈਨੂੰ ਇੱਕ ਚੀਜ਼ ਦੱਸੋ ਬੱਗਾ ਜੀ, ਬੱਗਾ ਜੀ ਤੁਸੀਂ ਇੰਨਾ ਕੁਛ ਪੜ੍ਹ ਕੇ ਆਏ ਹੋ, ਮੈਨੂੰ ਪਤਾ ਲੱਗ ਗਿਆ ਤੁਹਾਡੀ ਨੌਲੇਜ ਤੋਂ, ਜਿਹੜਾ ਫਿੰਗਰ 4 ਤੋਂ ਫਿੰਗਰ 8 ਦੇ ਵਿਚ ਵਾਲੇ ਰੋਲਾ ਹੈਗਾ, ਅਸੀਂ ਇਸ ਵਕਤ ਕਿੱਥੇ ਤੱਕ ਸਟੈਂਡ ਕਰਦੇ ਹਾਂ? ਫਿੰਗਰ ਔਰ ਤੱਕ, ਫਿੰਗਰ 4 ਤੱਕ ਜਾਂ ਫਿੰਗਰ 8 ਤੱਕ ਸਾਡੀ ਪੈਟਰੋਲਿੰਗ ਹੋ ਰਹੀ ਹੈ? ਦੇਖੋ ਇਹਦੇ ਬਾਰੇ ਤਾਂ ਜਿਹੜਾ ਸਰਕਾਰ ਹੀ ਕੋਈ ਜਵਾਬ ਦੇ ਸਕਦੀ ਹੈ, ਪਰੰਤੂ ਜਿਹੜਾ ਪ੍ਰਧਾਨ ਮੰਤਰੀ ਦਾ ਬਿਆਨ ਹੈ, ਬੱਗਾ ਜੀ ਵੇਟ ਕਰ ਲਓ ਬੱਗਾ ਜੀ, ਇਹਦਾ ਮਤਲਬ ਤੁਸੀਂ ਆਪਦੇ ਮੁਲਕ ਦੇ ਪ੍ਰਧਾਨ ਮੰਤਰੀ ਦੇ ਬਿਆਨ ਨਾਲ ਇਤਫਾਕ ਨਹੀਂ ਰੱਖਦੇ? ਉਹਨਾਂ ਨੇ ਕਿਹਾ ਸਾਡੇ ਕਿਸੇ ਨੇ ਕੁਝ ਪੈਟ ਨਹੀਂ ਹੋਈ, ਬਿਲਕੁਲ ਤੇ ਤੁਸੀਂ ਤੁਸੀਂ ਉਸ ਨੂੰ ਤੁਸੀਂ ਉਸ ਨੂੰ ਖਾਰਜ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਸਰਕਾਰ ਜਵਾਬ ਦੇਵੇਗੀ, ਸਰਕਾਰ ਨਾਲ ਖੜੇ ਕੋ ਨਹੀਂ ਖੜੇ, ਤੁਸੀਂ ਆਪਦੀ ਪਾਰਟੀ ਨਾਲ ਖੜੇ ਕੋ ਨਹੀਂ ਖੜੇ? ਤੁਸੀਂ 8 ਫਿੰਗਰ ਦਾ ਕਹਿ ਰਹੇ, ਮੈਂ ਕਿਹਾ ਮੈਨੂੰ 8 ਫਿੰਗਰ ਬਾਰੇ ਨਹੀਂ ਪਤਾ, ਉਹ ਜਿਹੜੀ ਤੁਸੀਂ ਗੱਲ ਮੈਨੂੰ ਪੁੱਛੀ। ਅੱਛਾ, ਸਾਡੇ ਸਾਡੇ ਇਲਾਕੇ ਵਿੱਚ ਚੀਨੀ ਫੌਜੀ ਆਏ ਜਾਂ ਨਹੀਂ ਆਏ? ਨਹੀਂ ਉਹ ਨਹੀਂ ਆਏ, ਬਿਲਕੁਲ ਨਹੀਂ ਆਏ। ਅੱਛਾ ਚਲੋ ਠੀਕ ਹੈ, ਤੁਸੀਂ ਪ੍ਰਧਾਨ ਮੰਤਰੀ ਨਾਲ ਖੜੇ ਹੋਣਾ। ਹਾਂ ਕੇਂਗਰਾ ਸਾਹਿਬ ਕੀ ਕਹਿਣਾ ਚਾਹ ਰਹੇ ਹੋ? ਠੀਕ ਹੈ ਬੱਗਾ ਜੀ, ਆਉਂਗਾ ਵਾਪਸ, ਆਉਂਗਾ ਸਰ ਵਾਪਸ, ਆਉਂਗਾ ਤੁਹਾਡੇ ਕੋਲ ਪੂਰਾ ਪੂਰਾ ਟਾਈਮ ਮਿਲੂਗਾ ਤੁਹਾਨੂੰ। ਹਾਂਜੀ ਕੇਂਗਰਾ ਜੀ, ਕੇਂਗਰਾ ਜੀ ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ? ਹਾਂਜੀ ਹਾਂਜੀ ਆ ਰਹੀ ਹੈ ਜੀ। ਹਾਂ ਬੋਲੋ, ਕੀ ਕਹਿਣਾ ਚਾਹ ਰਹੇ ਸੀਗੇ? ਦੇਖੋ ਮੈਂ ਤੁਹਾਨੂੰ ਦੱਸਦਾ ਕਿ ਪ੍ਰਧਾਨ ਮੰਤਰੀ ਜੀ ਦਾ ਇਹ ਕਹਿਣਾ ਕਿ ਸਾਡੇ ਸਰਹੱਦ ਦੇ ਵਿੱਚ ਕੋਈ ਨਹੀਂ ਆਇਆ, ਇਹ ਚੀਨ ਨੂੰ ਇੰਟਰਨੈਸ਼ਨਲ ਪਲੇਟਫਾਰਮ ਤੇ ਇੱਕ ਬਹੁਤ ਵੱਡਾ ਹੈਂਡਲ ਦਿੰਦਾ ਹੈ ਟੂ ਬੀਟ ਇੰਡੀਆ। ਡਿਪਲੋਮੇਸੀ ਦੇ ਬਿਲਕੁਲ ਉਲਟ ਹੈ ਇਹ, ਕਿ ਤੁਸੀਂ ਫਿਰ ਕਾਹਦੇ ਵਾਸਤੇ ਲੜੇ ਚੀਨ ਨਾਲ ਜਦੋਂ ਚੀਨੀ ਅੰਦਰ ਹੀ ਨਹੀਂ ਆਏ? ਇਹਦਾ ਮਤਲਬ ਹਮਲਾ ਤੁਸੀਂ ਕੀਤਾ, ਤੁਹਾਡੇ 20 ਫੌਜੀ ਸ਼ਹੀਦ ਹੋਏ, ਇੱਕ ਕਰਨਲ ਸ਼ਹੀਦ ਹੋਇਆ, ਤੁਹਾਡੇ ਕੁਛ ਬੰਦੇ ਉਹਨਾਂ ਨੇ ਫੜ ਲਏ, ਇਹਦਾ ਮਤਲਬ ਤੁਸੀਂ ਉਹਨਾਂ ਦੇ ਘਰੇ ਗਏ ਸੀ? ਇਹ ਕਹਿ ਦੇਣਾ ਕਿ ਸਾਡੇ ਘਰੇ ਕੋਈ ਨਹੀਂ ਆਇਆ, ਰਾਦਰ ਪ੍ਰਧਾਨ ਮੰਤਰੀ ਬਹੁਤਾ ਭਲਾ ਨਾ ਬੋਲਣਾ, ਬਹੁਤੀ ਭਲੀ ਨਾ ਚੁੱਪ, ਇੱਥੇ ਥੋੜਾ ਜਿਹਾ ਸੰਕੋਚ ਨਾਲ ਬੋਲਣਾ ਚਾਹੀਦਾ ਸੀ। ਇੰਟਰਨੈਸ਼ਨਲ ਡਿਪਲੋਮੇਸੀ ਜਿਹੜੀ ਹੈ ਉਹ ਕੋਈ ਪਰਸਨਲ ਕਿਸੇ ਦਾ ਡੋਮੇਨ ਨਹੀਂ ਹੈ, ਨਾ ਸ਼੍ਰੀ ਮਾਨਯੋਗ ਨਰਿੰਦਰ ਮੋਦੀ ਜੀ ਦਾ ਡੋਮੇਨ ਹੈ, ਨਾ ਕਿਸੇ ਹੋਰ ਪ੍ਰਧਾਨ ਮੰਤਰੀ ਦਾ ਡੋਮੇਨ ਹੈ। ਇੰਟਰਨੈਸ਼ਨਲ ਡਿਪਲੋਮੇਸੀ, ਇੰਟਰਨੈਸ਼ਨਲ ਰਿਲੇਸ਼ਨ ਜਿਹੜੇ ਹੈ ਉਹ ਕੰਟਰੀ ਸਾਡੇ ਹੱਕ ਦੇ ਵਿੱਚ। ਰਸ਼ੀਆ ਨੇ ਕਿੰਨੇ ਵਾਰੀ ਵੀਟੋ ਕੀਤਾ ਹੈ ਕਸ਼ਮੀਰ ਦੇ ਇਸ਼ੂ ਦੇ ਉੱਤੇ? ਅਸੀਂ ਕਹੀ ਜਾਂਦੇ ਹਾਂ ਇਸ ਵਾਰ ਟਰੰਪ ਸਰਕਾਰ, ਇਹ ਉਹੀ ਅਮਰੀਕਾ ਹੈ ਜਿਨ੍ਹਾਂ ਨੇ ਮੋਦੀ ਜੀ ਨੂੰ ਵੀਜ਼ਾ ਨਹੀਂ ਸੀ ਦਿੱਤਾ। ਅੱਜ ਮੋਦੀ ਜੀ ਅਮਰੀਕਾ ਦੇ ਗੀਤ ਗਾਈ ਜਾਂਦੇ ਆ, ਕੋਈ ਪੁੱਛੇ ਤਾਂ ਸਹੀ ਇਹਨਾਂ ਨੂੰ ਕਿ ਨਰਿੰਦਰ ਮੋਦੀ ਜੀ ਇਹ ਉਹੀ ਅਮਰੀਕਾ ਹੈ ਜਿਨ੍ਹਾਂ ਨੇ ਤੁਹਾਨੂੰ ਆਪਦੇ ਮੁਲਕ ਦੇ ਵਿੱਚ ਵੜਨ ਨਹੀਂ ਸੀ ਦਿੱਤਾ, ਤੇ ਹੁਣ ਤੁਸੀਂ ਖੜੇ ਪੈਰ ਅਮਰੀਕਾ ਅਮਰੀਕਾ ਕਰੀ ਜਾਂਦੇ ਹੋ ਸਾਰੀ ਉਮਰ। ਇਸ ਕਰਕੇ ਇਹ ਮਾਨਯੋਗ ਪ੍ਰਧਾਨ ਮੰਤਰੀ ਨੂੰ ਸੋਚਣਾ ਚਾਹੀਦਾ ਹੈ ਕਿ ਭਾਰਤ ਦਾ ਕੇਂਦਰਾ ਸਾਹਿਬ ਕੇਂਦਰਾ ਸਾਹਿਬ ਚਾਚੇ ਵਾਲਾ ਨਹੀਂ ਹੈ, ਕੇਂਦਰਾ ਸਾਹਿਬ ਭਾਰਤ ਅਮਰੀਕਾ ਨਾਲ ਕੇਂਦਰਾ ਸਾਹਿਬ ਇੰਟਰਨੈਸ਼ਨਲ ਦੇ ਉੱਤੇ ਟੋਲਿਆ ਜਾਂਦਾ ਹੈ। ਕੇਂਦਰਾ ਸਾਹਿਬ ਦੇਸ਼ ਨੂੰ ਕਿਹਦੇ ਨਾਲ ਖੜਨਾ ਚਾਹੀਦਾ? ਚੀਨ ਨਾਲ, ਅਮਰੀਕਾ ਨਾਲ ਜੇ ਨਹੀਂ ਖੜਨਾ ਤਾਂ ਚੀਨ ਨਾਲ ਖੜਨਾ ਚਾਹੀਦਾ, ਰਸ਼ੀਆ ਨਾਲ ਖੜਨਾ ਚਾਹੀਦਾ? ਤੁਸੀਂ ਦੱਸ ਦਿਓ ਨਾ ਕਿਹਦੇ ਨਾਲ ਖੜਨਾ ਚਾਹੀਦਾ? ਸਾਡੇ ਪ੍ਰਧਾਨ ਮੰਤਰੀ ਤਾਂ ਚੀਨ ਨਾਲ ਹੀ ਖੜੇ ਲੱਗਦੇ ਆ, ਉਹ ਕਹਿੰਦੇ ਆ ਸਾਡੇ ਅੰਦਰ ਵੜਿਆ ਹੀ ਕੋਈ ਨਹੀਂ। ਅਸੀਂ ਕਹਿੰਦੇ ਆ ਸਾਡੇ ਅੰਦਰ ਆ ਕੇ ਬੰਦੇ ਮਾਰ ਕੇ ਉਹ ਸ਼ਹੀਦ ਕਰਕੇ, ਉਹ ਕਹਿ ਰਹੇ ਨਹੀਂ ਕੋਈ ਆਇਆ ਹੀ ਨਹੀਂਗਾ। ਹੁਣ ਦੱਸੋ ਕੌਣ ਕਿਹਦੇ ਨਾਲ ਖੜਾ ਹੈਗਾ? ਤੁਸੀਂ ਅੰਦਾਜ਼ਾ ਲਾਓ ਜਾਂ ਲੋਕ ਅੰਦਾਜ਼ਾ ਲਾਉਣ। ਚਲੋ ਇੱਕ ਮੈਂ ਹੋਰ ਥੋੜਾ ਚੁੱਪ ਰਹਿਣਾ ਚਾਹੀਦਾ। ਠੀਕ ਹੈ, ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਸਲਾਹ ਹੈ ਉਹ ਬਹੁਤ ਉੱਤਮ ਸਲਾਹ ਹੈ, ਔਰ ਉਹ ਮੁਫਤ 'ਚ ਮਿਲੀ ਸਲਾਹ ਹੈ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ। ਚਲੋ ਮੁਫਤ 'ਚ ਮਿਲੀ ਸਲਾਹ ਕਰਕੇ ਉਹਨਾਂ ਨੇ ਉਹਦਾ ਵੈਲਿਊ ਨਹੀਂ ਕੀਤਾ। ਜੇ ਕਿਸੇ ਵਕੀਲ ਤੋਂ ਲੈਣੀ ਹੁੰਦੀ ਜਾਂ ਕਿਸੇ ਅਮਰੀਕਨ ਕੰਪਨੀ ਤੋਂ ਲੈਣੀ ਹੁੰਦੀ ਤੇ ਕਰੋੜਾਂ ਰੁਪਈਆ ਦੇ ਕੇ ਕੇਂਦਰਾ ਸਾਹਿਬ ਇਹਦਾ ਮੁੱਲ ਪੈਂਦਾ ਇਹੋ ਜੀ ਸਲਾਹ। ਕੇਂਦਰਾ ਸਾਹਿਬ ਇਦਾਂ ਹੋ ਸਕਦਾ ਸੀ ਜੇ ਮੁਫਤ 'ਚ ਸਲਾਹ ਦੇਣੀ ਸੀਗੀ ਉਹਨਾਂ ਮੋਦੀ ਸਾਹਿਬ ਨੇ ਕਿਹੜਾ ਦਰਵਾਜ਼ੇ ਬੰਦ ਕੀਤੇ ਮਨਮੋਹਨ ਸਿੰਘ ਜੀ ਦੇ ਲਈ, ਜਾ ਕੇ ਦੇ ਆਉਂਦੇ ਸਲਾਹ, ਉਦੋਂ ਬਾਅਦ ਪ੍ਰੈਸ ਰਿਲੀਜ਼ ਕਹਿ ਦਿੰਦੇ ਵੀ ਭਾਈ ਮੈਂ ਮੋਦੀ ਸਾਹਿਬ ਨੂੰ ਇਹ ਕਹਿ ਕੇ ਆਇਆ ਅੰਦਰ, ਕਹਿ ਦਿੰਦੇ ਇਦਾਂ ਵੀ ਕਰ ਲੈਂਦੇ ਨਾ, ਜਾਂ ਵਰਚੁਅਲ ਮੀਟਿੰਗ ਹੀ ਕਰ ਲੈਂਦੇ। ਕੇਪੀ ਇਸ ਤਰ੍ਹਾਂ ਹੁੰਦਾ ਜਦੋਂ ਆਲ ਪਾਰਟੀ ਮੀਟਿੰਗ ਸੱਦੀ ਜਾਂਦੀ ਹੈ ਉਦੋਂ ਮੁੱਦਿਆਂ ਤੇ ਸੱਦੀ ਜਾਂਦੀ ਹੈ। ਸਰ ਬਿਲਕੁਲ ਠੀਕ ਹੈ ਤੁਹਾਡੀ ਗੱਲ, ਕੇਂਦਰਾ ਸਾਹਿਬ ਪਾਰਟੀ ਦੇ ਪ੍ਰਧਾਨਾਂ ਨੂੰ ਸੱਦਿਆ ਗਿਆ, ਠੀਕ ਹੈ ਤੁਹਾਡੀ ਗੱਲ, ਬਤੌਰ ਸਾਬਕਾ ਪ੍ਰਧਾਨ ਮੰਤਰੀ ਕੀ ਮੌਜੂਦਾ ਪ੍ਰਧਾਨ ਮੰਤਰੀ ਨੂੰ ਜਾ ਕੇ ਸਲਾਹ ਦੇ ਸਕਦੇ ਸੀ ਕਿ ਨਹੀਂ? ਬਿਲਕੁਲ ਦੇ ਸਕਦੇ ਸੀ। ਫਿਰ ਕਿਉਂ ਨਹੀਂ ਤੁਸੀਂ ਉਹ ਰਸਤਾ ਅਪਣਾਇਆ, ਕਿਉਂ ਨਹੀਂ ਰਸਤਾ ਅਪਣਾਇਆ ਉਹ? ਨਹੀਂ ਨਹੀਂ ਦੇਖੋ ਕੇਪੀ, ਆਲ ਪਾਰਟੀ ਮੀਟਿੰਗ ਦੇ ਵਿੱਚ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਲੋਕਾਂ ਨੂੰ ਸੁਣਨਾ ਚਾਹੀਦਾ ਸੀ, ਪਾਰਟੀਆਂ ਨੂੰ ਸੁਣਨਾ ਚਾਹੀਦਾ ਸੀ, ਆਪ ਨਹੀਂ ਸੀ ਬੋਲਣਾ ਚਾਹੀਦਾ ਕੁਝ ਵੀ, ਕਿਉਂਕਿ ਉਹਨਾਂ ਦਾ ਬਿਆਨ ਤਾਂ ਐਗਜ਼ੈਕਟ ਹੋਣਾ ਸੀ, ਉਹਦਾ ਤੱਥਾਂ ਦੇ ਆਧਾਰ ਹੋਣਾ ਸੀ। ਚਲੋ ਠੀਕ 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 ਹੈ, ਕਾਸ ਉਹਨਾਂ ਨੂੰ ਬਰੀਫਿੰਗ ਹੋਣੀ ਸੀ। ਠੀਕ ਹੈ, ਮੈਨੂੰ ਹੋਰ ਬ੍ਰੇਕ ਲੈ ਲੈਣ ਦਿਓ ਸਰ, ਬ੍ਰੇਕ ਲੈ ਲੈਣ ਦਿਓ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਕੁਝ ਹੋਰ ਸਵਾਲ ਹੋਣਗੇ। ਭਾਰਤ ਅੱਗੇ ਚੀਨ ਸੰਕਟ ਤੇ ਸਿਆਸੀ ਸਲਾਹਾਂ ਦਾ ਕੀ ਇਸਤੇਮਾਲ ਕਰਨਗੇ ਮੋਦੀ?
हाँ जी मैनी साहब, मैनी साहब जिहड़ा असीं वड्डा सवाल पुछिया उसका जवाब तुसीं दे सकते हो कि जिहड़ा चीन संकट ते सियासी सलाहां मिलदियां पईआं मिस्टर मोदी नूं उसका की इस्तेमाल करनगे हो? देखो सब तो पहले तो दो गल्लां मैं क्लियर करना चाहना। एक जिहड़ा बग्गा जी ने कहा है कि पहला जिहड़े तल्लुकात सीगे भी मैं पहले यह नहीं कह के परफेक्ट सके, मैं क्या भी 10 साल कोई प्रधानमंत्री रहा हो कुछ पता है चीन बारे, उन्होंने सिर्फ हर बार परिवार नाल जोड़ना है बेतुकी गल है, सब तो पहली गल है। दूजी गल जो असं चीन की गल करते हैं असं हर बार पाकिस्तान क्यों जोड़ देने, चीन नाल डील करना और पाकिस्तान नाल जोड़ डील करना बिल्कुल अलग चीज है, ठीक है। हुण रही गल, देखो जी देर आए दुरुस्त आए, जे ऑल पार्टी मीटिंग हुई है तो बहुत वधिया गल है। मैं कहांगा सब तो पहला तो जी सोशल मीडिया की फॉरन पॉलिसी जी कोई भी कर रहा है या बीजेपी वाले कर रहे हैं कांग्रेस वाले कर रहे हैं इन अवॉयड करना चाहिए। गंभीर मुद्दों उत्ते सब तो ट्विटर से जो बयान आए जाते हैं असं अपना अपनी खुद ही खिली उड़वाई जा रहे हैं चीनिया को, सब तो पहला तो यह अवॉयड करना चाहिए। बहुत इंपोर्टेंट पॉइंट है मैनी साहब, बहुत इंपोर्टेंट पॉइंट है तुम्हारा, बोलो अगे। हाँ जी, दूजी गल है कि हुण जिवें एक हुण लड़ी शुरू हो गई है, ऑल पार्टी मीटिंग भी हुई है सारा कुछ, हुण यह जिहड़ा जिहड़ा हुण जिहड़ी छिड़ी है गल बई बीजेपी ने क्रिटिसाइज की, हुण यह गल ठंडी करके हुण बजाए दे जिहड़े प्रधानमंत्री ने इन्हां नूं एडवाइस लैनी चाहीदी है फॉर्मर प्राइम मिनिस्टर की जिथे जिथे लै सकते हैं, क्योंकि 10 साल बहुत वड्डा समा हुंदा है और चीनिया नाल डील करना कोई। देखो सब तो एक मैं थोड़ा एक गल होर साफ करना चाहना जी बहुत असं गलती कर रहे हैं, चीन नाल डील करना बिल्कुल अड्ड है और जनूबी एशिया के छोटे जो गुआंढ के मुल्क ने उन्होंने डील करना बिल्कुल अड्ड है। साड़ी अप्रोच की असं हाइफनेट कर देने और बीजेपी वाले खुद भी हाइफनेट करी जाते जी पाकिस्तान अलग करता पाकिस्तान, चीन की गल करो चीन नाल तुसी किवें डील करना है। सब तो जी नंबर एक गल है कि ज चीन जदों तक साडे विच डोमैसटिकली जदों तक पाड़ रहेगी चीनियां नूं फायदा चुकना ही चुकना है, डोमैसटिकली बहुत जरूरी है पोलिटिकल लैवल से और वैसे भी आम जी पोलराइजेशन असं घटाई है बहुत जरूरी है। मैनी साहब एक सवाल का होर जवाब दे दो, मैं पहले सैगमेंट में भी सवाल किया, आ रहे हैं बग्गा जी आ रहे हैं कि प्रधानमंत्री जी सलाह देनी है वो प्रेस रिलीज की बजाय जाके दिती जा सकती सी या वर्चुअल मीटिंग के जरिए दिती जा सकती सी उस तो बाद रिलीज आ जाती पॉसीबल सी या नहीं? देखो मैं देखो अंदरूनी गल्ला नहीं पता बट वैसे बैटर इस गल में बिल्कुल सहमत हाँ कि जी पब्लिक एहोजी एडवाइस है दोनों जिम्मे मैं क्या अवॉइड करनी चाहिए है जो परसनली निजी तौर पर कॉन्फिडेंशियली गल्लां कीतियां जाए ज्यादा वधिया रहणगियां भावें जो मर्जी पार्टी होए, सीधी गल है मतलब कोई बीजेपी कांग्रेस वाली गल है नहीं इन्नी कोई, ठीक है। बग्गा जी प्रधानमंत्री साहब न डॉक्टर मनमोहन सिंह की सलाह मान लेनी चाहिए है, एक पॉइंट इन्होंने मैनी साहब ने यह चुकया, तो दूजी गल यह हैगी है कि जिहड़ी गल तुसी कह रहे हो कि उन्हां तों बयान दवाया गया उस गल नूं खारिज करदे पे है, 10 साल वो भारत के प्रधानमंत्री रहे उस तों बाद भी कई अहुदियां ते रहे है, जे भारत की आर्थिक नीतियां की गल की जाए उन्हें उन्होंने महत्वपूर्ण भूमिका रही है, हालांकि कई नीतियां तो उन्होंने विरोधता होंगी है होनी भी चाहिए है, पर बग्गा साहब असी डॉक्टर मनमोहन सिंह की जिहड़ी क्वालिटी हैगी है ज डॉक्टर मनमोहन सिंह की एजुकेशन हैगी है असी उस छोटा करके देख रहे हैं गल्लां कह के? बग्गा साहब बिल्कुल बिल्कुल नहीं, डॉक्टर मनमोहन सिंह जी एक देश के प्रधानमंत्री साडे महान उन्होंने काम किए उन्होंने याद किया जाता, तुहानू याद होना भी पिछे जे मोदी जी ने खुद उन्होंने बिठा के पूछा सी जदों आर्थिक संकट की गल चल रही थी उस तो बाद कोरोना दे विच भी उन्होंने उन्होंने गलबात हुई, उन्होंने खुद यह गल मोदी जी ने दसिया मनमोहन सिंह जी ने उन्होंने गलबात हुई है, परंतु जिहड़ा प्रेस रिलीज आता यह प्रेस रिलीज क्लीयर करता भी यह राजनीतिक प्रेस रिलीज आ, ये शब्द भी पढ़ के देख लो मैं भी देखिया ये साफ साफ आ भी वह एक कहाया होया मूह चो शब्द जिदा पा देने दूसरे दे व्यक्ति दे ये शब्द सारे फिट किए गए आ, साबका प्रधानमंत्री का सुझाव देना स्वागत होंदा अगे भी मोदी जी मनते हैं। चलो मैं एक चीज दस दो बग्गा जी मैं एक चीज दस दो जो आम लोग मनते हैं वो तो प्रधानमंत्री का बहुत बड़ी गल है। चलो ठीक है, मोदी साहब जो बिहार रेजीमेंट का जिक्र करते हैं अपनी वर्चुअल रैली के उदों PMO सफाई देनी पैंदी है सर, वो क्यों देनी पै रही है फिर जे शब्द शब्दों का मामला है सामने आता है जे तुसी इहनूं सियासी भी मान लो भी उन्हां तों लिखवाया गया जां कवाया गया सर वो PMO सफाई क्यों देनी पैंदी है सर, देश की गल हो रही है असी बिहार रेजीमेंट का जिक्र कर रहे हैं सारिया रेजीमेंट सारे सलाम है सर चाहे वह पंजाब रेजीमेंट है चाहे कोई हो जी मर्जी बटालीयन हो जी मर्जी पलटन हो साढ़े जवान सर देश दे, देश के पुत है असी ना उन्होंने वंडिए बिल्कुल उन्होंने कह भी दिता स्पष्टीकरण भी आ गया पर स्पष्टीकरण क्यों देना पै रहा सर मेरा तो सवाल ही है स्पष्टीकरण क्यों देना पै रहा बिल्कुल पर मतलब मनमोहन सिंह जी भी स्पष्टी दे भी मैं मेरे पिछों ये जो प्रेस रिलीज हो रहा भी मैं नहीं कह रहा ये कांग्रेस पार्टी कह रही है चलो
ਕਿੰਗਰਾ ਸਾਹਿਬ ਮਨਮੋਹਨ ਸਿੰਘ ਜੀ ਦੇ ਮੂੰਹੋਂ ਬੁਲਾ ਦਿਓ ਸਰ ਤੁਸੀਂ, ਇਹ ਲਿਖਤੀ ਨਹੀਂ ਚੱਲਣਾ ਕੰਮ, ਨਹੀਂ ਪਸੰਦ ਉਹਨਾਂ ਨੂੰ ਲਿਖਤੀ, ਬੁਲਵਾ ਦਿਓ ਉਹਨਾਂ ਨੂੰ, ਉਹ ਇਸ ਤੇ ਸਪਸ਼ਟੀਕਰਨ ਦੇ ਦੇਣ, ਬੀਜੇਪੀ ਦੀ ਡਿਮਾਂਡ ਹੈ ਸਰ। ਮੈਂ ਬਹੁਤ ਲੰਮਾ ਅਰਸਾ ਭਾਰਤ ਸਰਕਾਰ ਦੇ ਵਿੱਚ ਰਿਹਾਗਾ, ਪ੍ਰਧਾਨ ਮੰਤਰੀ ਦੀ 15 ਅਗਸਤ ਦੀ ਸਪੀਚ ਦੇ ਵਿੱਚ ਵੀ ਅਸੀਂ ਹਿੱਸਾ ਪਾਉਂਦੇ ਸੀ ਲਿਖ ਕੇ, ਰਾਸ਼ਟਰਪਤੀ ਜੀ ਦੀ 26 ਜਨਵਰੀ ਦੀ ਸਪੀਚ ਦੇ ਵਿੱਚ ਵੀ ਅਸੀਂ ਲਿਖ ਕੇ ਹਿੱਸਾ ਪਾਉਂਦੇ ਸੀ। ਪ੍ਰਧਾਨ ਮੰਤਰੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੋਦੀ ਜੀ ਟਵੀਟ ਆਪ ਨਹੀਂ ਕਰਦੇ, ਮੈਂ ਦਾਅਵੇ ਨਾਲ ਕਹਿ ਸਕਦਾ ਜਿੱਥੇ ਮਰਜ਼ੀ ਚਲੇ ਜਾਣ ਮੋਦੀ ਜੀ ਟਵੀਟ ਆਪ ਟਾਈਪ ਨਹੀਂ ਕਰਦੇ, ਕੋਈ ਵੀ ਪ੍ਰਧਾਨ ਮੰਤਰੀ ਆਪਣਾ ਟਵੀਟ ਆਪ ਨਹੀਂ ਕਰਦਾ, ਇਸ ਕਰਕੇ ਸਾਰੇ ਪ੍ਰਧਾਨ ਮੰਤਰੀ ਤੋਂ ਟਵੀਟ ਕਰਾਏ ਜਾਂਦੇ ਨੇ, ਉਹਦੇ ਨਾਂ ਤੇ ਕੀਤੇ ਜਾਂਦੇ ਨੇ, ਉਹਦੀਆਂ ਸਪੀਚਾਂ ਲਿਖ ਕੇ ਦਿੱਤੀਆਂ ਜਾਂਦੀਆਂ ਨੇ, ਪਰ ਪ੍ਰਧਾਨ ਮੰਤਰੀ ਸ਼ਬਦਾਂ ਦਾ ਜਦੋਂ ਵੀ ਐਕਸਟੈਂਪੋਰ ਬੋਲਦਾ ਕੋਈ ਵੀ ਭਾਰਤ ਦਾ ਪ੍ਰਧਾਨ ਮੰਤਰੀ, ਉਹ ਸ਼ਬਦਾਂ ਦਾ ਤੋਲ ਮੋਲ ਕੇ ਪੂਰੇ ਸੰਕੋਚ ਦੇ ਨਾਲ ਇਸਤੇਮਾਲ ਕਰੇ, ਲੋਕਾਂ ਨੂੰ ਉਹਨਾਂ ਨੂੰ ਇੰਟਰਪ੍ਰੈਟ ਨਾ ਕਰਨਾ ਪਵੇ, ਅੱਖਰਾਂ ਨੂੰ ਅੱਖਰ ਇੰਨੇ ਕਲੀਅਰ ਹੋਣ ਪ੍ਰਧਾਨ ਮੰਤਰੀ ਦੇ ਮੂੰਹੋਂ ਬੋਲੇ, ਜਿਵੇਂ ਫੁੱਲ ਕਿਰਦੇ ਹੈ, ਇਹ ਨਾ ਹੋਵੇ ਸਾਨੂੰ ਪਤਾ ਲੱਗੇ ਇਹ ਫੁੱਲ ਹੈ ਕਿ ਕੰਡੇ ਹੈ, ਮੇਰਾ ਵਿਚਾਰ ਕੰਡੇ ਕਹਿਣ ਦਾ ਹੋਵੇ, ਕਿਸੇ ਦਾ ਵਿਚਾਰ ਫੁੱਲ ਕਹਿਣ ਦਾ ਹੋਵੇ, ਨਹੀਂ, ਪ੍ਰਧਾਨ ਮੰਤਰੀ ਦੇ ਮੂੰਹ ਚੋਂ ਨਿਕਲੇ ਅੱਖਰ ਇੰਨੇ ਸਾਫ਼ ਹੋਣੇ ਚਾਹੀਦੇ ਆ ਕਿ ਕਿਸੇ ਨੂੰ ਇੰਟਰਪ੍ਰੀਟੇਸ਼ਨ ਕਰਨ ਦਾ ਮੌਕਾ ਨਾ ਦਿੱਤਾ ਜਾਵੇ। ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਤੁਸੀਂ ਇਹ ਕਹਿ ਰਹੇ ਹੋ, ਤੁਸੀਂ ਸਰ ਸੁਣ ਲਓ, ਸਵਾਲ ਸੁਣੋ, ਕਿੰਗਰਾ ਸਾਹਿਬ, ਵੀ ਪ੍ਰਧਾਨ ਮੰਤਰੀ ਸ਼ਬਦ ਇੰਨੇ ਸਾਫ਼ ਹੋਣੇ ਚਾਹੀਦੇ ਆ, ਕਿਸੇ ਨੂੰ ਇੰਟਰਪ੍ਰੀਟ ਕਰਨ ਦੀ ਜ਼ਰੂਰਤ ਨਾ ਪਵੇ, ਸਿਆਸਤ ਚੱਲਦੀ ਇੰਟਰਪ੍ਰੀਟ 'ਤੇ ਆ ਸਰ, ਜੇ ਤੁਸੀਂ ਵੀ ਆ ਸਰ ਪ੍ਰੈਸਰ ਲਈ ਦਿੱਤੀ ਹੈ, ਇਹਨੇ ਤੁਸੀਂ ਕਿਹੜਾ ਸਾਫ਼ ਲਿਖਤਾ ਕਿ ਕਿਹੜੇ ਬਿਆਨ 'ਤੇ ਇਤਰਾਜ਼ ਹੈ, ਕਿਹੜੇ ਸ਼ਬਦਾਂ 'ਤੇ ਇਤਰਾਜ਼ ਹੈ ਤੁਹਾਨੂੰ, ਤੁਸੀਂ ਵੀ ਲਿਖ ਦਿੰਦੇ ਨਾ, ਤੁਸੀਂ ਵੀ ਲਿਖ ਦਿੰਦੇ ਨਾ, ਕਿੰਗਰਾ ਸਾਹਿਬ ਸਾਨੂੰ ਇੰਟਰਪ੍ਰੀਟੇਸ਼ਨ ਕਰਨੀ ਪੈ ਰਹੀ ਹੈ, ਕਰਵਾਉਣੀ ਪੈ ਰਹੀ ਹੈ ਤੁਹਾਡੇ ਤੁਹਾਡੇ ਵਰਗੇ ਲੋਕਾਂ ਤੋਂ, ਕਿਉਂ ਕਰਨੀ ਪੈ ਰਹੀ ਹੈ? ਮੈਂ ਤੁਹਾਨੂੰ ਨਹੀਂ ਨਹੀਂ ਇਸ ਬਿਆਨ 'ਚ ਸਿਰਫ ਇਹ ਲਿਖਿਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਤੋਲ ਮੋਲ ਕੇ ਬੋਲਣਾ ਚਾਹੀਦਾ। ਸਰ ਦੱਸ ਦਿੰਦੇ ਨਾ, ਤੋਲ ਮੋਲ ਕੇ ਕਿੱਥੇ ਬੋਲਣ, ਤੁਸੀਂ ਬਿਹਾਰ ਦੀ, ਤੁਸੀਂ ਬਿਹਾਰ ਰੈਜੀਮੈਂਟ ਵਾਲੀ ਗੱਲ ਦਾ ਜ਼ਿਕਰ ਕਰ ਰਹੇ ਹੋ, ਗਲਵਾਨ ਵੈਲੀ ਤੇ ਜਿਹੜਾ ਪ੍ਰਧਾਨ ਮੰਤਰੀ ਸਰ ਪਾਰਟੀ ਬੈਠਕ ਤੋਂ ਬਾਅਦ ਬਿਆਨ ਆਇਆ ਉਹਦਾ ਜ਼ਿਕਰ ਕਰ ਰਹੇ ਹੋ, ਇਹ ਤਾਂ ਤੁਸੀਂ ਦੱਸਦੇ ਪਿਓ ਨਾ, ਤੁਸੀਂ ਦੱਸਦੇ ਪਿਓ ਹੁਣ ਕਿ ਜਿਹੜਾ ਜਿਹੜਾ ਉਹਨਾਂ ਦਾ ਘੁਸਪੈਠ ਵਾਲਾ ਬਿਆਨ ਸੀ ਉਹਦੇ ਇਤਰਾਜ਼ ਹੈ ਤੁਹਾਨੂੰ? ਦੇਖੋ ਕੇਪੀ, ਭਾਰਤ ਜਿਹੜਾ ਹੈ ਉਹ ਇੱਕ ਧਰਮ ਨਿਰਪੱਖ ਹੈ, ਉਹਦੀ ਜਿਹੜੀ ਫੌਜ ਹੈ ਉਹ ਰੈਜੀਮੈਂਟਾਂ ਜ਼ਰੂਰ ਹੈ, ਚਾਰ ਮੁੰਡੇ ਤਾਂ ਪੰਜਾਬ ਦੇ ਮਰੇ ਆ, ਉਹਦੇ ਸ਼ਹੀਦ ਹੋਏ ਆ, ਮੇਰੇ ਮੂੰਹ ਚੋਂ ਨਿਕਲ ਗਿਆ ਮਰੇ, ਚਾਰ ਮੁੰਡੇ ਤਾਂ ਪੰਜਾਬ ਦੇ ਸ਼ਹੀਦ ਹੋਏ ਆ, ਉਹਨਾਂ ਬਾਰੇ ਇੱਕ ਅੱਖਰ ਨਹੀਂ ਬੋਲੇ ਭਾਰਤ ਦੇ ਪ੍ਰਧਾਨ ਮੰਤਰੀ, ਕਿਉਂਕਿ ਇੱਥੇ ਚੋਣਾਂ ਹੀ ਨਹੀਂ ਗਈਆਂ, ਚੋਣਾਂ ਤਾਂ ਬਿਹਾਰ 'ਚ ਹੈ। ਆਪਾਂ ਨਾ ਵੰਡੀਏ ਸਰ, ਨਾ ਵੰਡੀਏ, ਆਪਾਂ ਨਾ ਵੰਡੀਏ ਪਲੀਜ਼, ਆਪਾਂ ਨਾ ਵੰਡੀਏ, ਇੱਦਾਂ ਨਾ ਵੰਡੀਏ, ਇਹਦਾ ਨਾ ਵੰਡੀਏ, ਆਪਾਂ ਕੋਈ ਗੱਲ ਨਹੀਂ, ਬੱਗਾ ਸਾਹਿਬ ਕਹਿ ਦੇਣ ਕੋਈ ਗੱਲ ਨਹੀਂ, ਲੇਕਿਨ ਭਾਰਤ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਮਨਮੋਹਨ ਸਿੰਘ ਹੋਰਾਂ ਨੇ ਇਹੀ ਲਿਖਿਆ ਕਿ ਤੁਸੀਂ ਸੰਕੋਚ ਕਰਕੇ ਬੋਲਿਆ ਕਰੋ, ਤੁਹਾਡੇ ਗੱਲੋਂ ਇਹ ਛੋਟੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਤੁਹਾਡੇ ਮੂੰਹੋਂ। ਠੀਕ ਹੈ ਮੈਣੀ ਸਾਹਿਬ, ਸਹੀ ਗੱਲ ਹੈ, ਠੀਕ ਹੈ ਮੈਣੀ ਸਾਹਿਬ, ਥੋੜ੍ਹਾ ਜਿਹਾ ਇਤਿਹਾਸ ਜਾਣਾ ਪਊਗਾ ਮੈਨੂੰ। ਮੈਣੀ ਸਾਹਿਬ, ਜਦੋਂ 1962 ਦਾ ਜ਼ਿਕਰ ਹੁੰਦਾ ਉਦੋਂ ਵਾਜਪਾਈ, ਅਟਲ ਬਿਹਾਰੀ ਵਾਜਪਾਈ ਜਿਹੜਾ ਸਵਾਲ ਮਿਸਟਰ ਨਹਿਰੂ ਦੇ ਅੱਗੇ ਰੱਖਦੇ ਆ, ਉਸ ਤਰ੍ਹਾਂ ਦੀ ਸਿਆਸਤ, ਮੈਂ ਉਸ ਦੌਰ ਦਾ 1962 ਦੀ ਜੰਗ ਦਾ ਜ਼ਿਕਰ ਨਹੀਂ ਕਰ ਰਿਹਾ, ਮੈਂ ਉਸ ਜੰਗ ਦੇ ਦੌਰਾਨ ਜਿਹੜੀਆਂ ਚੀਜ਼ਾਂ ਹੋਈਆਂ ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ ਮੈਣੀ ਸਾਹਿਬ, ਉਸ ਦੌਰ ਦੀ ਸਿਆਸਤ ਅਤੇ ਅੱਜ ਦੇ ਦੌਰ ਦੀ ਸਿਆਸਤ, ਸਰ ਅਸੀਂ ਕਿੱਥੇ ਜਾ ਕੇ ਖੜੇ ਹਾਂ? ਨੈਤਿਕਤਾ ਡਿੱਗ ਚੁੱਕੀ ਹੈ, ਮਿਆਰ ਹੈ ਜਿਹੜਾ ਡਿੱਗ ਚੁੱਕਿਆ। ਦੇਖੋ ਕੱਲੀ, ਦੇਖੋ ਕਿਰਦਾਰ ਦੀ ਜਾਂ ਨੈਤਿਕਤਾ ਦੀ ਗੱਲ ਇੰਨੀ ਨਹੀਂ ਹੈ, ਗੱਲ ਮੈਂ ਜਿਵੇਂ ਤੁਹਾਨੂੰ ਕਿਹਾ ਹੈ ਕਿ ਕਈ ਜਿਹੜਾ ਟਵਿੱਟਰ ਵਗੈਰਾ ਹੈ ਇਹ ਬਹੁਤ ਕਨਫਿਊਜ਼ਨ ਭੁਲੇਖਾ ਕ੍ਰੀਏਟ ਕਰਦਾ ਹੈ। ਸਰ ਇੱਕ ਮਿੰਟ ਮੈਣੀ ਸਾਹਿਬ, ਇੱਕ ਸਵਾਲ ਦਾ ਜਾਂਦੇ ਇਹ ਵੀ ਜਵਾਬ ਦੇ ਦਿਓ ਨਾਲ, ਇਹ ਟਵਿੱਟਰ ਚੀਨ 'ਚ ਚੱਲਦਾ ਸਰ? ਨਾ, ਟਵਿੱਟਰ ਦਾ ਤੇ ਬੈਨ ਹੈ, ਵੈਸੇ ਤਾਂ ਟਵਿੱਟਰ ਉੱਥੇ ਤੇ ਬੈਨ ਹੈਗਾ। ਤੇ ਫਿਰ ਆਪਾਂ ਟਵਿੱਟਰ ਤੇ ਲੜ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਨਹੀਂ ਮੈਂ ਕੀ ਪੁੱਛਿਆ ਕੇਪੀ, ਤੂੰ ਦਿਸ ਇਜ਼ ਦਾ ਕੁਐਸਚਨ, ਹਾਂ ਕੀ ਸਾਬਤ ਕਰਨਾ ਚਾਹੁੰਦੇ ਮੈਣੀ ਸਾਹਿਬ? ਆਪਾਂ ਟਵਿੱਟਰ ਤੇ ਲੜ ਕੇ ਆਪਾਂ ਘਰੇ ਕਲੇਸ਼ ਪਾਇਆ ਹੋਇਆ। ਮੈਂ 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 ਤੁਹਾਨੂੰ ਦੇਖੋ, ਦੋ ਗੱਲਾਂ ਨੇ। ਸਭ ਤੋਂ ਪਹਿਲੀ ਗੱਲ, ਅਸੀਂ ਪੋਲੀਟੀਕਲ ਕਨਸੈਂਸਸ ਦੀ ਗੱਲ ਕਰਤੀ ਹੈ, ਪਰ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਾਂਗਰਸ ਵੀ ਜਿਹੜੀ ਹੈ ਹੁਣ ਜਿਹੜੀ ਸਿਟਿੰਗ ਗਵਰਨਮੈਂਟ ਹੈ ਉਹਦੇ ਉੱਤੇ ਦਬਾਅ ਨਾ ਪਾਵੇ ਚੀਨ ਨਾਲ। ਐਵੇਂ ਦੇਖੋ, ਚੀਨ ਨਾਲ ਜੰਗ ਜਿਹੜੀ ਹੈ ਕੋਈ ਮਜ਼ਾਕ ਨਹੀਂ ਹੈ। ਹੁਣ ਇਹ ਵੀ ਬਹੁਤ ਜ਼ਰੂਰੀ ਹੈ ਕਿ ਕਾਂਗਰਸ ਵੀ ਜਿਹੜੀ ਰਿਐਲਿਟੀਜ਼ ਹੈ ਰਿਅਲਾਈਜ਼ ਕਰੇ, ਕਈ ਜਿਹੜੇ ਬਿਆਨ ਨੇ ਭੜਕਾਊ ਉਹਦਾ ਕੋਈ ਫਾਇਦਾ ਨਹੀਂ ਹੈ ਚੀਨ। ਸੋ ਬੇਸਿਕਲੀ ਜੇ ਕਿਸੇ ਇੱਕ ਪਾਸੇ ਤੋਂ ਗਲਤੀ ਜੇ ਹੋ ਗਈ ਹੈ ਜੇ ਨਹੀਂ ਪੋਲੀਟੀਕਲ ਕਨਸੈਂਸ, ਉਹ ਹੋਰ ਗੱਲਾਂ ਨੇ। ਪਰ ਹੁਣ ਮੈਂ ਕੀ ਵੇਖ ਰਿਹਾ, ਸੋਸ਼ਲ ਮੀਡੀਆ ਉੱਤੇ ਜਿਹੜੀ ਟ੍ਰੋਲਿੰਗ ਹੋ ਰਹੀ ਹੈ ਉਹ ਵੀ ਉਹਦਾ ਕੋਈ ਫਾਇਦਾ ਨਹੀਂ ਹੈਗਾ, ਔਰ ਬਹੁਤ ਜ਼ਿਆਦਾ ਹੋ ਰਹੀ ਹੈ, ਮਤਲਬ ਕੋਈ ਬੜਪਨ ਨਹੀਂ ਹੈ ਉਹਦੇ ਵਿੱਚ। ਜੇ ਤੁਸੀਂ ਕੋਈ ਸਲਾਹ ਦੇਣੀ ਹੈ, ਮਤਲਬ ਸੀਰੀਅਸਲੀ ਗੰਭੀਰ ਕੋਈ ਸਲਾਹ ਦੇਣੀ ਹੈ, ਉਹ ਤਰੀਕੇ ਨਾਲ ਆਪਣਾ ਇੰਸਟੀਟਿਊਸ਼ਨ ਤੁਸੀਂ ਪੇਸ਼ ਕਰੋ ਅੱਗੇ। ਤੁਸੀਂ ਇਹਨੂੰ ਸਲਾਹ ਮੰਨਦੇ ਹੋ, ਸਿਆਸਤ ਮੰਨਦੇ ਹੋ? ਨਹੀਂ, ਇਹਨੂੰ ਮੈਂ ਦੇਖੋ ਸਿੱਧੀ ਗੱਲ, ਹੁਣ ਕੀ ਕਾਰਨ ਸੀਗੇ ਵੀ ਉਹਨਾਂ ਨੇ ਇਸ਼ੂ ਕੀਤੀ ਹੈ ਸਟੇਟਮੈਂਟ, ਕੀ ਨਹੀਂ ਹੈ ਮੈਨੂੰ ਨਹੀਂ ਪਤਾ, ਪਰ ਜਿਹੜੀ ਸਲਾਹ ਉਹਦੇ ਬਿਲਕੁਲ ਕੋਈ ਇਹੋ ਜਿਹੀ ਕੋਈ ਸਿਆਸਤ ਵਾਲੀ ਗੱਲ ਨਹੀਂ ਹੈ।
ਮੈਨੂੰ ਤਾਂ ਕੋਈ ਇਸ ਸਲਾਹ ਵਿੱਚ ਕੋਈ ਸਿਆਸਤ ਵਾਲੀ, ਪਰ ਜਿਹੜੀਆਂ ਹੋਰ ਗੱਲਾਂ ਟਵਿੱਟਰ ਤੇ ਜਿਹੜਾ ਮਜ਼ਾਕ ਉੱਡ ਰਿਹਾ ਪ੍ਰਾਈਮ ਮਿਨਿਸਟਰ ਦਾ ਔਰ ਇਹ ਜਿਹੜੇ ਟਵੀਟ, ਇਹਦੇ ਨਾਲ ਮੈਂ ਬਿਲਕੁਲ ਸਹਿਮਤ ਨਹੀਂ, ਇਹਦਾ ਕੋਈ ਫਾਇਦਾ ਨਹੀਂ। ਚਲੋ ਚਲੋ ਠੀਕ ਹੈ, ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਕੀ ਸਾਨੂੰ ਕਰਨਾ ਚਾਹੀਦਾ ਇਸ ਮੌਕੇ, ਪੋਲੀਟੀਕਲ ਕੰਸੈਂਸਸ ਕਿਵੇਂ ਬਣੇਗਾ, ਇਹ ਸਾਰੀਆਂ ਧਿਰਾਂ ਜਿਹੜੀਆਂ ਇਕੱਠੀਆਂ ਇੱਕ ਮੰਚ 'ਤੇ ਕਿਵੇਂ ਆਉਣਗੀਆਂ। ਹੁਣ ਜਿਹੜਾ ਸੰਕਟ ਹੈਗਾ ਉਸਨੂੰ ਜਿਵੇਂ ਮਰਜ਼ੀ ਕਬੂਲਿਆ ਜਾਵੇ ਜਾਂ ਨਾ ਕਬੂਲਿਆ ਜਾਵੇ, ਇਸ ਵਿੱਚ ਜਿਹੜੀ ਸਥਿਤੀ ਹੈਗੀ ਹੈ 5 ਮਈ ਤੋਂ ਪਹਿਲਾਂ ਵਾਲੀ ਸਥਿਤੀ ਬਹਾਲ ਹੋਣੀ ਚਾਹੀਦੀ। ਇਹੋ ਜਿਹੇ ਬਿਆਨ ਤਾਂ ਆ ਰਹੇ ਆ, ਉਸ ਵਿਚਾਲੇ ਪ੍ਰਧਾਨ ਮੰਤਰੀ ਜਿਹੜਾ ਬਿਆਨ ਦਿੰਦੇ ਆ, ਉਸ ਤੋਂ ਇਲਾਵਾ ਸਾਡੇ ਡਿਫੈਂਸ ਮਿਨਿਸਟਰ ਜਿਹੜਾ ਬਿਆਨ ਦਿੰਦੇ ਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਜਿਹੜੇ ਬਿਆਨ ਦਿੰਦੇ ਆ, ਉਹਨਾਂ ਵਿਚਾਲੇ ਸ਼ਬਦਾਂ ਕਿਹੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਜਾ ਰਿਹਾ, ਇਹ ਸਵਾਲ ਆਪਣੇ ਆਪ ਵਿੱਚ ਮਹੱਤਵਪੂਰਨ ਹੈ। ਅਤੇ ਸਾਵਧਾਨੀ ਚੀਨ ਤੋਂ ਰੱਖਣੀ ਪਵੇਗੀ ਜਾਂ ਸਾਰੀਆਂ ਸਿਆਸੀ ਧਿਰਾਂ ਤੋਂ ਆਪਦੇ ਆਪ ਤੋਂ ਰੱਖਣੀ ਪਵੇਗੀ। ਵਿਰੋਧ ਤੋਂ ਵਾਪਸ ਆ ਕੇ ਭਾਰਤ ਅੱਗੇ ਚੀਨ ਸੰਕਟ 'ਤੇ ਸਿਆਸੀ ਸਲਾਹਾਂ ਦਾ ਕੀ ਇਸਤੇਮਾਲ ਕਰਨਗੇ ਮੋਦੀ। ਬੱਗਾ ਸਾਹਿਬ, ਨੱਡਾ ਜੀ ਨੇ ਤਾਂ ਜਵਾਬ ਦਿੱਤਾ ਹੈ ਮਨਮੋਹਨ ਸਿੰਘ ਹਰਾਂ ਦਾ, ਨਰਿੰਦਰ ਮੋਦੀ ਹਰਾਂ ਨੂੰ ਜਵਾਬ ਦੇਣਾ ਚਾਹੀਦਾ ਜਾਂ ਨਹੀਂ? ਆਹ ਜਿਹੜੇ ਗੱਲ ਦਾ ਜਵਾਬ ਦੇਣਗੇ ਕਿਉਂ ਨਾ ਦੇਣਗੇ ਹਮੇਸ਼ਾ ਹੀ, ਪਰੰਤੂ ਕਦੀ ਵੀ ਆਪਾਂ, ਤੁਸੀਂ ਵਾਜਪਾਈ ਜੀ ਦੀ ਵੀ ਗੱਲ ਕੀਤੀ ਆ, ਵਾਜਪਾਈ ਜੀ ਤੁਹਾਨੂੰ ਯਾਦ ਹੋਣਾ ਇੱਕ ਵਾਰੀ UNO 'ਚ ਵਿਪਕਸ਼ ਦੇ ਲੀਡਰ ਦੇ ਨਾਤੇ ਪਾਕਿਸਤਾਨ ਦੇ ਵਰਖਿਲਾਫ ਬੋਲਣ ਗਿਆ ਸੀ, ਉਦੋਂ ਵੀ ਉੱਥੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੁਸੀਂ ਤਾਂ ਵਿਰੋਧੀ ਧਿਰ ਦੇ ਲੀਡਰ ਆ, ਤੁਸੀਂ ਕਿਉਂ ਆਏ ਆ? ਉਹਨਾਂ ਨੇ ਕਿਹਾ ਦੇਸ਼ ਦੇ ਖਾਤਰ ਵਿਰੋਧੀ ਧਿਰ ਸਾਡਾ ਕੋਈ ਨੀ, ਅਸੀਂ ਦੇਸ਼ ਨਾਗਰਿਕ ਪਹਿਲਾਂ ਆ, ਜੋ ਵੀ ਗੱਲ ਆ ਸਾਡੀ ਆਪਸੀ ਲੜਾਈ ਆ, ਸਾਡਾ ਆਪਸੀ ਵਿਸ਼ਾ ਆ, ਪਰੰਤੂ ਦੇਸ਼ ਦੀ ਖਾਤਰ ਅਸੀਂ ਸਾਰੇ ਇਕੱਠੇ ਹਾਂ। ਉਹ ਵੀ ਕਦੀ ਇਸ ਤਰ੍ਹਾਂ ਦਾ ਓਪਨਲੀ ਮਜ਼ਾਕ ਦੇਸ਼ ਦਾ ਨਹੀਂ ਬਣਾਉਂਦੇ ਸੀ, ਕਿਉਂਕਿ ਵੱਡੇ ਲੀਡਰ ਸਮਝਦਾਰ ਸੀ। ਉਦੋਂ ਬਾਅਦ ਇੱਕ ਪ੍ਰਧਾਨ ਮੰਤਰੀ ਸੀ ਸਾਡੇ, ਜਿਨ੍ਹਾਂ ਨੇ ਦੇਸ਼ ਦੇ ਪਾਰਲੀਮੈਂਟ 'ਚ ਬੋਲਿਆ ਸੀ ਵੀ ਜਦੋਂ ਵੱਡਾ ਪੇੜ ਡਿੱਗਦਾ ਤੇ ਭੁਚਾਲ ਆਉਂਦਾ ਆ, ਉਹ ਪ੍ਰਧਾਨ ਮੰਤਰੀ ਸਾਹਿਬ ਵੀ ਆਪਣੀ ਮਰਿਆਦਾ ਤੋਂ ਬਾਹਰ ਚਲੇ ਗਏ ਸੀ, ਉਹ ਵੀ ਆਪਾਂ ਨੂੰ ਪਤਾ ਰਾਜੀਵ ਗਾਂਧੀ ਜੀ ਸੀ। ਇਸ ਤਰ੍ਹਾਂ ਬਹੁਤ ਵਾਰੀ ਹੋਇਆ ਵੀ ਸਾਡੇ ਕਈ ਵਾਰੀ ਕਾਂਗਰਸ ਪਾਰਟੀ ਵੀ ਉਹ ਆਪਣੀ ਰਾਜਨੀਤੀ ਦੇ ਕਾਰਨ ਉਹ ਦੇਸ਼ ਦੀ ਮਰਿਆਦਾ ਭੁੱਲ ਜਾਂਦੀ ਹੈ, ਉਹ ਫਿਰ ਰਾਜਨੀਤੀ ਕਰਦੀ ਆ। ਬਗਾ ਸਾਹਿਬ, ਮੈਂ ਤੁਸੀਂ 4 ਨਾਮ ਲਿੱਤੇ, ਮੈਂ ਇਹਦੇ ਸਵਾਲ ਲੈ ਲਾਂ ਤੁਹਾਡੇ ਤੋਂ। ਵਾਜਪਾਈ ਸਾਹਿਬ ਮੋਦੀ ਸਾਹਿਬ ਦੇ ਬਰਾਬਰ ਹੈ ਜਾਂ ਨਹੀਂ, ਜਾਂ ਮੋਦੀ ਸਾਹਿਬ ਵਾਜਪਾਈ ਦੇ ਬਰਾਬਰ ਹੈ ਜਾਂ ਨਹੀਂ? ਰਾਜੀਵ ਗਾਂਧੀ ਮਿਸਟਰ ਮੋਦੀ ਦੇ ਬਰਾਬਰ ਹੈ ਜਾਂ ਨਹੀਂ? ਮੈਨੂੰ ਇਸ ਸਵਾਲ ਦਾ ਜਵਾਬ ਦੇ ਦਿਓ। ਮੈਂ ਕਹਿੰਦਾ ਵਾਜਪਾਈ ਜੀ ਨੇ ਜਿਹੜੀ ਲਹਿਰ ਖਿੱਚੀ ਸੀ ਮੋਦੀ ਜੀ ਉਹ ਖਿੱਚ ਰਹੇ, ਅਸੀਂ ਵਿਪਕਸ਼ ਜੀ ਨਹੀਂ ਸੱਤਾ 'ਚ, ਮੋਦੀ ਜੀ ਉਹੀ ਕੰਮ ਕਰ ਰਹੇ ਜੋ ਉਹਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਕਰਨੇ ਚਾਹੀਦੇ ਆ। ਪਰੰਤੂ ਵਿਪਕਸ਼ ਨੂੰ ਮੈਂ ਯਾਦ ਕਰਾਉਂਦਾ ਪਿਆ ਵੀ ਜਦੋਂ ਅਸੀਂ ਵੀ ਵਿਪਕਸ਼ ਸੀ, ਅਸੀਂ ਕਦੀ ਇਦਾਂ ਦਾ ਰੋਲ ਨਹੀਂ ਕੀਤਾ ਸੀ ਵੀ ਅਸੀਂ ਢੰਡੋਰਾ ਪਿੱਟੀਏ ਵੀ ਸਾਡਾ ਦੇਸ਼ ਇਸ ਤਰ੍ਹਾਂ, ਅੱਜ ਦੇਸ਼ ਸਾਡਾ ਬਹੁਤ ਮਜ਼ਬੂਤ ਆ, ਅਸੀਂ ਲੜ ਸਕਦੇ ਹਾਂ। ਚਲੋ, ਡਾਕਟਰ ਮਨਮੋਹਨ ਸਿੰਘ ਤੇ ਵਾਜਪਾਈ ਨੂੰ ਤੁਸੀਂ ਇੱਕੋ ਲਾਈਨ ਤੇ ਰੱਖਦੇ ਹੋ ਜਾਂ ਨਹੀਂ? ਹਾਂ, ਮਨਮੋਹਨ ਸਿੰਘ ਜੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵਾਜਪਾਈ ਜੀ ਨੇ ਉਹਨਾਂ ਦੀ ਬਹੁਤ ਵਾਰੀ ਤਾਰੀਫ ਕੀਤੀ ਆ। ਰਾਜੀਵ ਗਾਂਧੀ ਤੇ ਮੋਦੀ ਜੀ ਨੂੰ ਇੱਕ ਲਾਈਨ ਤੇ ਰੱਖ ਪਾਉਂਦੇ ਹੋ ਕਿ ਨਹੀਂ? ਨਹੀਂ ਨਹੀਂ ਨਹੀਂ। ਅੱਛਾ, ਇਹ ਇਹ ਮਿਸਟਰ ਮੋਦੀ ਨੂੰ ਤੇ ਡਾਕਟਰ ਮਨਮੋਹਨ ਸਿੰਘ ਨੂੰ ਤੁਸੀਂ ਵਾਜਪਾਈ ਹਰਾਂ ਦੀ ਲਾਈਨ ਵਿੱਚ ਗਿਣਦੇ ਹੋ? ਹਾਂ ਬਿਲਕੁਲ ਬਿਲਕੁਲ। ਚਲੋ ਚਲੋ, ਠੀਕ ਠੀਕ ਹੈ, ਸਾਰਾ ਦੇਸ਼ ਹੀ ਹੈ, ਮੈਂ ਕਦੇ ਠੀਕ ਹੈ। ਮੈਣੀ ਸਾਹਿਬ, ਆਪਾਂ ਆਖਰੀ ਹਿੱਸੇ ਵਿੱਚ ਹਾਂ। ਮੈਂ ਪਹਿਲਾਂ ਵੀ ਤੁਹਾਡੇ ਅੱਗੇ ਸਵਾਲ ਰੱਖਿਆ ਸੀਗਾ, ਦੁਬਾਰਾ ਫਿਰ ਰੱਖ ਰਿਹਾ। ਜਿਹੜਾ ਵੱਡਾ ਸਵਾਲ ਅਸੀਂ ਪੁੱਛਿਆ, ਮੋਦੀ ਸਾਹਿਬ ਦੇ ਬਾਰੇ ਮੰਨਿਆ ਜਾਂਦਾ ਕਿ ਉਹ ਆਪਦਾ ਨੂੰ ਅਫਸਰ ਵਿੱਚ ਤਬਦੀਲ ਕਰਦੇ, ਹੁਣ ਵੀ ਉਹਨਾਂ ਨੇ ਇਹੀ ਗੱਲ ਕਹੀ ਆ ਕਿ ਆਪਦਾ ਨੂੰ ਅਫਸਰ ਵਿੱਚ ਤਬਦੀਲ ਕਰਨਾ। ਹੁਣ ਜਿਹੜੇ ਬਿਆਨਬਾਜ਼ੀਆਂ ਹੋ ਰਹੀਆਂ, ਮੋਦੀ ਸਾਹਿਬ ਇਹਨਾਂ ਬਿਆਨਾਂ ਦਾ ਜਾਂ ਇਹਨਾਂ ਸਲਾਹਾਂ ਦਾ ਕੀ ਇਸਤੇਮਾਲ ਕਰਨਗੇ? ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਮਤਲਬ ਜਿਵੇਂ ਜਿਹੜੀ ਇਹਨਾਂ ਬਿਆਨ ਜਿਹੜਾ 19 ਦਾ ਜਿਹੜਾ 19 ਜੂਨ ਦਾ, ਜੇ ਇਹਦੀ ਜੇ ਇਹਨਾਂ ਦਾ ਪੋਲੀਟੀਕਲ ਕੰਸੈਂਸਸ ਬਣਾਇਆ ਹੁੰਦਾ ਨਾ ਚੰਗੀ ਤਰ੍ਹਾਂ, ਤੇ ਕਈ ਲੋਕਾਂ ਨੇ ਇਹਨਾਂ ਨੂੰ ਸਪੇਸ ਵੀ ਦੇ ਦੇਣੀ ਸੀ। ਹੁਣ ਕਈ ਜਿਹੜੇ ਐਨਾਲਿਸਟ ਕਹਿ ਰਹੇ ਨੇ ਕਿ ਇਹ ਜਿਹੜਾ ਬਿਆਨ ਹੈ ਇਹਦੇ ਨਾਲ ਇੱਕ ਤੇ ਹਾਲਾਤ ਠੰਡੇ ਹੋਣਗੇ, ਔਰ ਅੱਗੇ ਸਮਝੌਤੇ ਇਹ ਵੀ ਹੋ ਸਕਦਾ ਵੀ ਅੱਗੇ ਸਮਝੌਤੇ ਦੀ ਦਾ ਮਾਹੌਲ ਬਣ ਸਕਦਾ ਸੀ। ਪਰ ਪ੍ਰੋਬਲਮ ਇਹ ਹੈ ਵੀ 2013 ਤੋਂ ਬਾਅਦ ਇਹਨਾਂ ਨੇ ਇਹੋ ਜਿਹਾ ਨੈਰੇਟਿਵ ਘੜਿਆ ਹੈ ਬੀਜੇਪੀ ਨੇ ਵੀ ਪਹਿਲਾਂ ਕਹਿੰਦੇ ਜੀ ਚੀਨ ਕੋ ਹਮ ਲਾਲ ਆਂਖ ਦਿਖਾਏਂਗੇ, ਫਿਰ ਹਰ ਜਿਹੋ ਜਿਹਾ ਇਹਨਾਂ ਨੇ ਨੈਰੇਟਿਵ ਬਣਾਇਆ ਸੀਗਾ, ਹੁਣ ਉਹ ਖੁਦ ਆਪਣਾ ਵਿਕਟਮ ਬਣੀ ਜਾ ਰਹੇ ਨੇ ਉਸ ਨੈਰੇਟਿਵ ਦਾ। ਨਹੀਂ ਤਾਂ ਕੋਈ ਵੀ ਫੋਰਨ ਪਾਲਿਸੀ ਭਾਵੇਂ ਚੀਨ ਨਾਲ ਤਲੁਕਾਤ ਹੋ ਨਾ ਪਾਕਿਸਤਾਨ ਨਾਲ, ਕੰਪਲੈਕਸ ਹੁੰਦੇ ਨੇ। ਔਰ ਹਾਂ, ਇਹ ਨਹੀਂ ਕਿ ਬਈ ਕੁਛ ਨਹੀਂ ਹੋ ਸਕਦਾ ਇਸ ਵੇਲੇ, ਜ਼ਰੂਰ ਜੇ ਤਰੀਕੇ ਨਾਲ ਮੇਰੇ ਖਿਆਲ ਜੇ ਦੂਜੇ ਲੀਡਰਸ ਨੂੰ ਕੰਫੀਡੈਂਸ ਦਿੱਤਾ ਜਾਵੇ ਔਰ ਡੋਮੈਸਟਿਕ ਕੰਸੈਂਸਸ ਬਣਾਇਆ ਜਾਵੇ ਉਹ ਬਹੁਤ ਜ਼ਰੂਰੀ ਹੈ। ਅਸੀਂ ਗੱਲ ਸਾਰੇ ਸਿਰਫ ਨੈਸ਼ਨਲ ਲੀਡਰਸ ਦੀ ਗੱਲ ਕਰ ਰਹੇ ਹਾਂ। ਸਭ ਤੋਂ ਸਿਆਣਾ ਬਿਆਨ ਜਿਹੜਾ ਹੈ ਜਿਹੜਾ ਫਾਰਮਰ ਪ੍ਰਾਈਮ ਮਿਨਿਸਟਰ HD ਦੇਵਗੌੜਾ ਹੈ, ਉਹਨਾਂ ਨੇ ਦਿੱਤਾ ਹੈ। ਉਹਨਾਂ ਨੇ ਸਿਰਫ ਬਾਰਡਰ ਤੇ ਨਹੀਂ ਦਿੱਤਾ, ਉਹਨਾਂ ਨੇ ਕਿਹਾ ਈਵਨ ਜਿਹੜਾ ਇਕਨੋਮਿਕ ਬਾਇਕਾਟ ਵਾਲੀ ਗੱਲ ਹੈ, ਇਹ ਸਾਰੀਆਂ ਫਾਲਤੂ ਦੀਆਂ ਗੱਲਾਂ ਨੇ, ਤੁਸੀਂ ਨੈਰੇਟਿਵ ਇਹੋ ਜਿਹਾ ਨਾ ਬਣਾਓ ਕਿ ਸਾਂਭਿਆ ਨਾ ਜਾਵੇ ਡੋਮੈਸਟਿਕਲੀ। ਸੋ ਅਸੀਂ ਇੱਕ ਪਾਸੇ ਤਾਂ ਪੋਲੀਟੀਕਲ ਨੈਰੇਟਿਵ ਠੀਕ ਹੈ, ਜਿਹੜਾ ਡੋਮੈਸਟਿਕ ਨੈਰੇਟਿਵ ਵੀ ਹੈ, ਜਿਹੜਾ ਪ੍ਰੈਸ਼ਰ ਵਧੀ ਜਾਂਦਾ ਲੀਡਰਾਂ ਉੱਤੇ, ਉਹ ਵੀ ਬਹੁਤ ਪ੍ਰੋਬਲਮੈਟਿਕ ਹੁੰਦਾ ਹੈ। ਔਰ ਬੀਜੇਪੀ ਕੁਛ ਹੱਦ ਤੱਕ ਉਹਦਾ ਵਿਕਟਿਮ ਹੈ ਅੱਜ,
ਜੇ ਨਾ ਕੀਤਾ ਹੁੰਦਾ ਇਸ ਤਰ੍ਹਾਂ ਬੱਗਾ ਜੀ ਨੇ ਕਿਹਾ ਤਾਂ ਹੈਗਾ ਵੀ ਵਾਜਪਾਈ ਜੀ ਵਗੈਰਾ ਨੇ ਕੀਤਾ, ਪਰ ਬੱਗਾ ਜੀ ਇਹ ਸ਼ਾਇਦ ਭੁੱਲ ਜਾਣ ਕਿ 2013 ਤੋਂ ਬਾਅਦ ਮਾਹੌਲ ਵੀ ਬਹੁਤ ਬਦਲ ਗਿਆ ਦੋਵੇਂ ਪਾਸੇ, ਜਿਹੜਾ ਕੰਸੈਂਸਸ ਦੀ ਗੱਲ ਹੈ ਉਹ ਨਹੀਂ ਬਣ ਔਰ ਦੋਵੇਂ ਤਰ੍ਹਾਂ ਦਾ ਇਸ ਵਿੱਚ ਕਸੂਰ ਹੈਗਾ। ਜੇ ਡੋਮੈਸਟਿਕ ਨੈਰੇਟਿਵ ਦੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਚਾਈਨੀਜ਼ ਸਮਾਨ ਵਾਲਾ, ਉਹ ਤੁਸੀਂ ਉਹਨੂੰ ਇੱਕ ਡਰਾਮਾ ਕਰਾਰ ਦੇ ਰਹੇ ਹੋ, ਕਰਾਰ ਦੇਣਾ ਵੀ ਚਾਹੀਦਾ ਮੈਣੀ ਸਾਹਿਬ, ਮੈਂ ਤੁਹਾਡੇ ਨਾਲ ਇਸ ਗੱਲ 'ਤੇ, ਪਰ ਸਵਾਲ ਇਹ ਹੈਗਾ ਉਸ ਡੋਮੈਸਟਿਕ ਨੈਰੇਟਿਵ ਦੇ ਖਿਲਾਫ ਕਾਂਗਰਸ ਕਿਉਂ ਨਹੀਂ ਬੋਲ ਪਾ ਰਹੀ? ਉਸ ਡੋਮੈਸਟਿਕ ਨੈਰੇਟਿਵ ਵਿੱਚ ਅਨਫੋਰਚੂਨੇਟਲੀ ਕੀ ਹੈ, ਕਾਂਗਰਸ ਦੀ ਅੱਜ ਸਥਿਤੀ ਹੈ ਨਹੀਂ, ਕਾਂਗਰਸ ਨਾ ਪਾਵਰ ਵਿੱਚ ਹੈ ਔਰ ਨਾ ਕਾਂਗਰਸ ਦੀ ਉਹ ਜਿਵੇਂ ਕਿ ਕੇਂਦਰ ਕੇ ਜਿਹੜੀ ਪ੍ਰਾਈਮ ਮਿਨਿਸਟਰ ਦੀ ਜਿਹੜੀ ਲੈਜੀਟੀਮੇਸੀ ਹਲੇ ਵੀ ਪਾਪੂਲੈਰਿਟੀ ਹੈ ਕਿਤੇ ਜ਼ਿਆਦਾ ਹੈ ਉਹਨਾਂ ਨੇ, ਜਿਵੇਂ ਕਿ ਪਹਿਲਾਂ ਤੁਹਾਨੂੰ ਪਤਾ ਹੋਣਾ ਜਦੋਂ ਅਮਰੀਕਾ ਵਿੱਚ ਜਦੋਂ ਨਿਕਸਨ ਨੇ ਚੀਨ ਨਾਲ ਆਪਣੀ ਸ਼ਾਂਤੀ ਦੇ ਰਾਹ ਤੇ ਚੱਲੇ ਉਹਦੀ ਕ੍ਰੈਡੀਬਿਲਿਟੀ ਸੀ ਕਰ ਸਕਦਾ ਸੀਗਾ, ਉਹ ਇੱਕ ਰਾਈਟ ਵਿੰਗ ਲੀਡਰ ਨੂੰ ਬਹੁਤ ਫਾਇਦੇ ਨੇ, ਸੋ ਉਹ ਨੈਰੇਟਿਵ ਬਣਾ ਸਕਦੇ ਨੇ ਇਸ ਵੇਲੇ ਕਾਂਗਰਸ ਦੀ ਉਸ ਉਸ ਅਲਟ। ਹਾਂ ਠੀਕ ਹੈ ਠੀਕ ਹੈ, ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਮੈਂ ਆ ਰਿਹਾ, ਬੱਗਾ ਜੀ ਆ ਰਿਹਾ ਤੁਹਾਡੇ ਕੋਲ, ਆ ਰਿਹਾ ਬੱਗਾ ਜੀ। ਕਿੰਗਰਾ ਸਾਹਿਬ ਜਿਹੜਾ ਡੋਮੈਸਟਿਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ, ਚਾਈਨੀਜ਼ ਸਮਾਨ ਸਾੜ ਦਿਓ, ਬਾਈਕਾਟ ਕਰ ਦਿਓ, ਇਹਦੇ ਖਿਲਾਫ ਤੁਸੀਂ ਕਿਉਂ ਨਹੀਂ ਬੋਲ ਪਾ ਰਹੇ ਕਿੰਗਰਾ ਸਾਹਿਬ? ਨਹੀਂ ਨਹੀਂ ਦੇਖੋ, ਇਹਦੀ ਵੀ ਸਲਾਹ ਦੇ ਦਿਓ ਨਾ ਕਿਸੇ ਨੂੰ। ਇਹ ਵੀ ਜਿਹੜਾ ਬੜਾ ਬਹੁਤ ਸੋਚ ਸਮਝ ਕੇ ਕਰਨ ਵਾਲੀ ਗੱਲ ਹੈ, ਸਾਡਾ ਚੀਨ ਦੇ ਨਾਲ ਟ੍ਰੇਡ ਡੈਫੀਸਿਟ ਜਿਹੜਾ ਹੈ ਉਹ ਬਿਲੀਅਨ ਡਾਲਰ ਤੋਂ ਉੱਤੇ ਹੈ, ਕਈ ਬਿਲੀਅਨ ਡਾਲਰ ਦਾ ਟ੍ਰੇਡ ਡੈਫੀਸਿਟ ਹੈ। ਅਸੀਂ ਚੀਨ ਤੋਂ ਸਮਾਨ ਜ਼ਿਆਦਾ ਲੈਂਦੇ ਹਾਂ, ਉੱਥੇ ਦਿੰਨੇ ਘੱਟ ਆ। ਅਸੀਂ ਇੱਕ ਪਰਟੀਕੁਲਰ ਸਮੇਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਕ੍ਰੀਏਟ ਕਰ ਦਿੱਤੇ ਕਿ ਹਰ ਚੀਜ਼, ਚੀਨ ਨੇ ਸਾਡੀਆਂ ਸੜਕਾਂ ਬਣਾਈਆਂ, ਚੀਨ ਨੇ ਸਾਡੇ ਡੈਮ ਬਣਾਏ ਹੈ, ਚੀਨ ਨੇ ਸਾਨੂੰ ਟਰਬਾਈਨਾਂ ਦਿੱਤੀਆਂ, ਚੀਨ ਇੱਥੋਂ ਤੱਕ ਕਿ ਸਾਡੇ ਲੋਹ ਪੁਰਸ਼ ਮਾਣਯੋਗ ਸਰਦਾਰ ਵੱਲਭ ਭਾਈ ਪਟੇਲ, ਜਿਹਦੇ ਸਾਹਮਣੇ ਮੈਂ ਹਮੇਸ਼ਾ ਸਿਰ ਝੁਕਾਇਆ ਹੈਗਾ, ਵਨ ਆਫ ਦੀ ਮੋਸਟ ਪਾਇਸ ਐਂਡ ਪਾਵਰਫੁਲ ਐਂਡ ਸਟਰੋਂਗ ਲੀਡਰ ਇੰਡੀਆ ਹੈਜ਼ ਐਵਰ ਪ੍ਰੋਡਿਊਸ, ਉਹਦਾ ਜਿਹੜਾ ਸਟੈਚੂ ਵੀ ਉਹਨਾਂ ਦਾ ਬਣਿਆ ਉਹ ਵੀ ਉੱਥੋਂ ਕਹਿੰਦੇ ਬਣ ਕੇ ਆਇਆ। ਕੀ ਤੋੜਾਂਗੇ ਅਸੀਂ, ਕਿਉਂ ਤੋੜਾਂਗੇ ਅਸੀਂ, ਅਸੀਂ ਪੈਸੇ ਨਹੀਂ ਦਿੱਤੇ, ਚੀਨ ਦਾ ਕਿਵੇਂ ਨੁਕਸਾਨ ਕਰਾਂਗੇ ਅਸੀਂ ਚੀਨ ਦੀਆਂ ਚੀਜ਼ਾਂ ਤੋੜ ਕੇ? ਚੀਨ ਨੇ ਤਾਂ ਸਾਡੇ ਤੋਂ ਪੈਸੇ ਲੈ ਲਏ, ਇਹ ਹੋਛਾ ਪਾਣਾ ਹੈ, ਇਹ ਪੋਲੀਟੀਕਲ ਹੋਛਾ ਪਾਣਾ, ਮੈਂ ਘੜੀ ਚੀਨੀ ਬੰਨੀ ਹੋਈ ਹੈ, ਚੀਨ ਨੇ ਤਾਂ ਮੇਰੇ ਤੋਂ ਪੈਸੇ ਲੈ ਲਏ, ਘੜੀ ਤਾਂ ਮੈਂ ਆਪਣੀ ਤੋੜਾਂਗਾ ਜੀ ਅੱਜ ਤੋੜਾਂਗਾ। ਸਰ ਤੁਸੀਂ ਹੁਣ ਤਾਂ ਕਿੰਗਰਾ ਸਾਹਿਬ ਮੈਂ ਤਾਂ ਇਹੀ ਕਹਿ ਰਿਹਾ ਨਾ, ਇੱਥੇ ਤੁਸੀਂ ਬੋਲ ਪਾ ਰਹੇ, ਮੈਂ ਸਵਾਲ ਕਰ ਲਿਆ, ਵੈਸੇ ਤੁਸੀਂ ਕੰਡੈਮ ਕਿਉਂ ਨਹੀਂ ਕਰਦੇ ਪਏ ਇਸ ਨੈਰੇਟਿਵ ਨੂੰ? ਇਸ ਨੂੰ ਦੇਖੋ, ਇਸ ਨੈਰੇਟਿਵ ਵੋਟਾਂ ਦਾ ਖਤਰਾ ਹੈ ਕਿ ਵੋਟਾਂ ਦਾ ਖਤਰਾ ਹੈ, ਲੇਕਿਨ ਹੈਗਾ ਆ ਸਮਾਂ ਨਹੀਂ ਹੈਗਾ, ਜਦੋਂ ਚੀਨ ਨੇ ਆਪਦਾ ਵਪਾਰ ਵਧਾਇਆ ਉਦੋਂ ਤੁਸੀਂ ਜਿਹੜਾ ਨਾ ਉਦੋਂ ਤੁਸੀਂ ਸੋਚਿਆ ਨਹੀਂ, ਤੁਸੀਂ ਵੱਡੀਆਂ ਵੱਡੀਆਂ ਗੱਲਾਂ, ਹਰ ਚੀਜ਼ ਇੱਥੇ ਚੀਨ ਤੋਂ ਆਉਂਦੀ ਹੈ। ਸਰ ਮੇਕ ਇਨ ਇੰਡੀਆ ਤੁਸੀਂ ਕਰ ਲੈਂਦੇ ਕਿੰਗਰਾ ਸਾਹਿਬ, ਮੇਕ ਇਨ ਇੰਡੀਆ ਤੁਸੀਂ ਕਰ ਲੈਂਦੇ ਜੇ ਇਹਨਾਂ ਨੇ ਸਿਰਫ ਐਲਾਨ ਹੀ ਕੀਤੇ, ਤੁਸੀਂ ਕਰ ਲੈਂਦੇ ਇੰਨੇ ਸਾਲ ਤੁਸੀਂ ਰਾਜ ਕੀਤਾ, ਜੇ ਚਾਈਨਾ ਨੇ ਵਪਾਰ ਵਧਾਇਆ ਤੁਹਾਡੀਆਂ ਨੀਤੀਆਂ ਵਿੱਚ ਹੈ ਸਰ, ਕਿੰਗਰਾ ਸਾਹਿਬ ਇਹਨਾਂ ਨੇ 6 ਸਾਲਾਂ ਤੱਕ ਨਹੀਂ ਵਪਾਰ ਵਧਾਤਾ, ਕੇਪੀ ਸਿੰਘ ਜੀ ਜਾਂ ਉਸ ਤੋਂ ਪਹਿਲਾਂ 6 ਸਾਲਾਂ ਤੱਕ ਨਹੀਂ ਵਧਾਤਾ? ਮੇਕ ਇਨ ਇੰਡੀਆ ਕਹਿਣ ਨਾਲ ਮੇਕ ਇਨ ਇੰਡੀਆ ਨਹੀਂ ਬਣਦੀ ਕੋਈ ਚੀਜ਼, ਮੇਕ ਇਨ ਇੰਡੀਆ ਨੂੰ ਨਾਰਾ ਨਹੀਂ ਹੈ, ਇਸ ਨਾਰੇ ਨੂੰ ਪੂਰਤੀ ਲਿਆਉਣ ਵਾਸਤੇ ਸਾਨੂੰ ਬਹੁਤ ਸਾਰੀਆਂ ਸਟੈਪ ਚੱਕਣੇ ਪੈਣਗੇ। ਕੀ ਉਹ ਸਟੈਪ ਅਸੀਂ ਚੱਕੇ ਹੁਣ ਤਾਈਂ? ਅਸੀਂ ਤਾਂ ਹੋਰ ਸਰ ਕਿੰਗਰਾ ਸਾਹਿਬ 1962 ਤੋਂ ਸਿੱਖ ਲੈਂਦੇ ਕਿ ਅਸੀਂ ਆਪਦਾ ਸਮਾਨ ਆਪ ਬਣਾਉਣਾ, ਇੱਥੇ ਅਸੀਂ ਆਪਦੀ ਲੇਬਰ ਨੂੰ ਮਜ਼ਬੂਤ ਕਰਨਾ, ਇੱਥੇ ILO ਸਾਡੀ ਲੇਬਰ ਲਾ ਤੇ ਸਵਾਲ ਚੁੱਕ ਦਿੰਦਾ, ਤੇ ਉਦੋਂ ਵੀ ਦੇਖਿਆ ਕਰੋ ਨਾ ਕਿੰਗਰਾ ਸਾਹਿਬ, ਅਸੀਂ ਹਰ ਚੀਜ਼ ਇਹਨਾਂ ਤੇ ਕਹਿ ਦਈ ਵੀ ਇਹਨਾਂ ਨੇ ਕੀਤੀ, ਇਹਨੇ ਕੀਤੀ, ਤੁਸੀਂ ਇਹਨੇ ਸਰ ਰਾਜ ਕੀਤਾ, ਸਰ ਤੁਸੀਂ ਕਰਦੇ ਨਾ ਇੰਡੀਆ ਨੂੰ ਆਤਮ ਨਿਰਭਰ, ਤੁਸੀਂ ਕਰਦੇ ਇਹਨਾਂ ਤੇ ਆਤਮ ਨਿਰਭਰ ਦਾ ਤੁਸੀਂ ਕਹਿ ਰਹੇ ਜੁਮਲਾ ਛੱਡਿਆ। ਕੇਪੀ ਸਿੰਘ ਜੀ ਬਹੁਤ ਕੁਝ ਕੀਤਾ, ਅਸੀਂ ਵੱਡੇ ਵੱਡੇ ਡੈਮ ਬਣੇ ਨੇ ਜਿਨ੍ਹਾਂ ਨੂੰ ਮੰਦਰ ਦਾ ਕਰਾਰ ਦਿੱਤਾ ਸੀਗਾ, ਮੰਦਰ ਦਾ ਖਿਤਾਬ ਦਿੱਤਾ ਸੀ ਕਿ ਇੰਡੀਆ ਦੇ ਮਾਡਰਨ ਟੈਂਪਲਸ ਨੇ, ਲੁੱਕ ਐਟ ਦੀ ਵਿਜ਼ਨ ਆਫ ਦੈਟ ਲੇਟ ਪੰਡਿਤ ਜਵਾਹਰ ਲਾਲ ਨਹਿਰੂ ਐਜ਼ ਅ ਪ੍ਰਾਈਮ ਮਿਨਿਸਟਰ, ਹੀ ਟਰਮ ਆਵਰ ਮਲਟੀਪਰਪਸ ਪ੍ਰੋਜੈਕਟ ਐਜ਼ ਦੀ ਟੈਂਪਲਸ, ਨਾਟ ਦਾ ਰੀਅਲ ਟੈਂਪਲਸ ਵੇਅਰ ਆਈ ਡੋਨਟ ਨੋ ਵੈਦਰ ਦਾ ਗੋਡ ਲਿਵਸ ਔਰ ਨਾਟ। ਚਲੋ ਅਸੀਂ ਕਿੰਗਰਾ ਸਾਹਿਬ ਮੈਂ ਪੂਰਾ ਪੁਆਇੰਟ ਸਵਾਲ ਕਰ ਦਿੰਦਾ, ਤੁਸੀਂ ਇੰਨੇ ਪੁਰਾਣੇ ਬੰਦੇ ਹੋ, ਸਰਕਾਰਾਂ 'ਚ ਵੀ ਕੰਮ ਕੀਤਾ ਤੁਸੀਂ ਕਿੰਗਰਾ ਸਾਹਿਬ, ਕਿੰਨੇ ਸਾਲਾਂ 'ਚ ਅਸੀਂ ਦੇਸ਼ ਦੇ ਵਿੱਚ ਆਪਦਾ ਸਮਾਨ ਆਪ ਤਿਆਰ ਕਰਨ ਲੱਗ ਪਾਂਗੇ ਕਿ ਚਾਈਨਾ ਵਰਗੇ ਮੁਲਕ ਦੀ ਸਾਨੂੰ ਲੋੜ ਨਾ ਪਵੇ? ਹੈ ਸਾਡੇ ਕੋਲ ਕੋਈ ਪਲਾਨ ਹੈਗਾ? ਛੋਟੀਆਂ ਨਹੀਂ, ਸਾਨੂੰ ਕੇਪੀ ਛੋਟੀਆਂ ਛੋਟੀਆਂ ਚੀਜ਼ਾਂ ਤਿਆਰ ਕਰਨ ਦੀ ਲੋੜ ਨਹੀਂ ਸੀ, ਅਸੀਂ ਆਪਣੀਆਂ ਟਰਬਾਈਨਾਂ ਤਿਆਰ ਕਰਦੇ ਹਾਂ, ਭਾਰਤ ਹੈਵੀ ਇਲੈਕਟ੍ਰੀਕਲ ਲਿਮਿਟਿਡ, ਅਸੀਂ ਆਪਣੇ ਜਹਾਜ਼ ਤਿਆਰ ਕਰਦੇ ਹਾਂ, ਹਿੰਦੁਸਤਾਨ ਐਰੋਨੌਟਿਕ ਲਿਮਿਟਿਡ, ਅਸੀਂ ਆਪਣੇ ਰਾਕਟ ਤਿਆਰ ਕਰਦੇ ਹਾਂ, ਸਾਡੀ ਜਿਹੜੀ ਸਪੇਸ ਏਜੰਸੀ ਹੈ, ਅਸੀਂ ਐਟਮ ਬੰਬ ਤਿਆਰ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਪਹਿਲਾਂ ਉਸ ਲੈਵਲ ਤੇ ਲਿਆਉਣਾ ਸੀ ਜਿੱਥੇ ਅਸੀਂ ਦੁਨੀਆ ਦੇ ਵਿੱਚ ਇੱਕ ਤਾਕਤ ਬਣ ਸਕੀਏ, ਮਿਲਟਰੀ ਪਾਵਰ, ਬੱਗਾ ਜੀ
बग्गा जी सर जिहड़ा डोमेस्टिक नैरेटिव सैट किया जा रहा चाइना का समान सिट दो क्यों इहो जिहे नैरेटिव सैट करी जांदे आ क्यों आप देश दे विच इहो जी लहर छेड़ना चाहुंदे आ जिहदा सानू सर ग्राउंड ते सानू पता है भी असी चाइना तो अज भी समान मंगाउणो नहीं छड सकदे सर सर अपने आप तो आ नहीं जांदा गा जहाज साडे जांदे आ तां समान लैके आउंदे आ असी लोकां नूं कहिंदे बाइकाट करो केपी जी मैं पैसे पहला चाहुंदा सी मैं जवाब दे देवां बहुत लंबा कहते टाइम थोड़ा रह जाणा अपने को मैं इह चाहुंदा सी भी सिंपल जी गल आ तुहानूं याद होणा भी दूजी वर्ल्ड वार च जापान सारा डिपेंडेंट सी अमेरिका ते परंतु उन्होंने नारा लाया भी असीं अपने देश नूं आत्मनिर्भर बनाउणा मोदी जी ने भी यही नारा दिता सी आत्मनिर्भर तुहानूं पता होणा N95 जिहड़े मास्क सी साडे कंट्री च बिलकुल नहीं बणदे साडे मंगल जान जां होर दुनिया भर दा समान असीं तैयार करदे हां साडा जांदा साडे फुट क्रिकेट दा जां होर स्पोर्ट्स दा समान सर्जिकल समान दवाइयां सारा कुछ भारत बहुत तैयार कर रहा तैयार किया जा सकता मोदी जी ने कहा कि सी बे जो समान साडे देश अज नहीं आ ओ ते तुसी बाहरों मंगाओ परंतु जेड़ा समान असी तैयार करदे आ ओ अपने देश दा बरतना शुरू करो सर सर फार्मा इंडस्ट्री दा पढ़ लियो सर किन्ना किन्ना समान रॉ मटेरियल साडा उत्थों हुंदा सर पढ़ लियो इह स्पोर्ट्स दे विच चाइना चाइना दा सर नंबर देख लियो ओलंपिक दे विच ओ भी देख लियो सर ओ भी देख लियो आपां बिना सिर पैर दी गल ना करिए बग्गा जी बाइकट कर दो कर सकते मोदी जी ने आत्म निर्भर भारत की गल उ पूरी पहला सुन लो ओनू समझ लो देश तरक्की लैके जाने की जो नौजवानों नूं अगे बिजनेस बढ़ाने की लोड़ आ मजबूत नहीं होगी इवन अमरीका है जो ठीक है कह रहे हैं बड़ी बड़ा वड्डा लोकतंत्र हो असीं तुहाडा समर्थन करने पर मतलब दिलों समर्थन नहीं करना सो मैं उसी गल ते आना हुण हौली हौली अपना जिहड़ी इवन जिहड़ी इकोनॉमिक ग्रोथ है डोमेस्टिकली ओवर रिवाइव करनी है जिहड़े जिहड़े भी मतलब पहाड़ हैगे ने विच समाजिक या किसी होर टाइप दे उन्हां नूं भी घटाइए क्योंकि चीन बड़ी बरीकी नाल सानूं वेखदा है और वो भी अपना समा चुंदा है उन्हों पता है भी इस वेले काफ़ी वंड हैगी इंडिया च और इहदा फायदा चुकी है सो मैं अगेन रीएम्फसाइज़ कर रहा कि एका बहुत जरूरी है इस वेले और हौली हौली जिहड़ी इकोनॉमिक ग्रोथ वाली जी डोमेस्टिक इकोनॉमिक ग्रोथ जदों तक असीं खुद मजबूत नहीं होवांगे किसी ने साडे नाल इहनां ने नहीं खड़ना और बहुत जरूरी है चलो बहुत धन्यवाद मैनी साहब तुहाडा किंगरा साहब तुहाडा भी बहुत धन्यवाद राजेश बग्गा जी तुहाडा भी बहुत धन्यवाद कुल मिला के इस डिबेट विचों निकल के आया कि पाड़े खत्म करने पैणगे चाहे पाड़े किसी भी स्थिति विच होण राजनीतिक होण सियासी होण आर्थिक होण किहड़े भी होण पाड़े उह सानूं खत्म करने पैणगे उस तो बाद सलाह जड़ियाँ उस सियासत का रूप ना धारण कर सलाह जड़ियाँ एक दूजे दित्तियां जानियां चाहीदियां सलाह के नाल ही साडी डेमोक्रेसी मजबूत हुंदी है जे शब्दां ते किसी नूं उतराज है उस शब्दां ते सावधानी वरतन जे जी जे सलाह दी जा रही है वह भी मननी चाहीदी है कि है पर साडा सवाल इक्को सी मनमोहन दी क्यों मनन मोदी वह सवाल इस करके पुछया गया सी कि जिहड़ी प्रैस रिलीज़ आई है उस ते बीजेपी दे अपने इतराज़ है कि है जे सलाह साबका प्रधानमंत्री उन्हां नूं मिल के दे दिंदे जां किसी होर जरिए दे दिंदे उस तो बाद कोई प्रैस रिलीज़ आउंदी आपस विच आदान प्रदान हुंदा साडी डेमोक्रेसी भी चंगा हुंदा ते चाइना नूं भी सुनेहा जांदा असीं इकट्ठे हैगे आ जे असीं इकट्ठे नहीं हैगे फिर यह सवाल पुछना पवेगा मनमोहन दी क्यों मनन मोदी बहुत धन्यवाद।